ਮੈਨੂੰ ਪਿਆਰ ਕਰਨ ਵਾਲਿਓ, ਪਿਆਰਾ ਲਾਲ ਬੰਗੜ ਵੱਲੋਂ ਆਪ ਸਭ ਨੂੰ ਪਿਆਰ ਭਰੀ ਜੈ ਗੁਰਦੇਵ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਜੈ ਭੀਮ ਅਤੇ ਜੈ ਭਗਵਾਨ ਵਾਲਮੀਕ ਜੀ। ਦੇਸ਼ ਪ੍ਰਦੇਸ਼ ਜਿੱਥੇ ਕਿਤੇ ਵੀ ਆਪ ਕਾਂਸੀ ਟੀ ਵੀ ਹੁਣ ਦੇਖ ਰਹੇ ਹੋ, ਉਮੀਦ ਹੈ ਕਿ ਆਪ ਸਭ ਠੀਕ ਠਾਕ ਹੋਵੋਗੇ। ਇੱਕ ਘੰਟਾ ਕਵੀ ਦਰਬਾਰ ਸਜਾਵਾਂਗੇ, ਮੇਰੀਆਂ ਕਵਿਤਾਵਾਂ ਔਰ ਸ਼ਾਇਰਾਂ ਦੀਆਂ ਲਿਖਾਰੀਆਂ ਬੁਲਾਰਿਆਂ ਦੀਆਂ ਰਚਨਾਵਾਂ ਆਪਾਂ ਸਭ ਸੁਣਾਂਗੇ। ਅਤੇ ਟੈਲੀਫੋਨ ਨੰਬਰ ਯਾਦ ਰੱਖਣਾ 0300-770-2246। ਅਗਰ ਬਾਹਰੋਂ ਲਾਉਣਾ ਹੈ ਤਾਂ 0044 ਲਾ ਕੇ 300-770-2246 ਲਾਉਣਾ ਹੈ ਜੀ। ਔਰ ਜਦੋਂ ਮੇਰੀ ਕਵਿਤਾ ਖਤਮ ਹੋਵੇ ਉਸ ਤੋਂ ਬਾਅਦ ਤੁਸੀਂ ਲਾਈਨਾਂ 'ਤੇ ਆ ਜਾਣਾ, ਔਰ ਆਪਾਂ ਫਿਰ ਇੱਕ ਘੰਟਾ ਸਾਰੇ ਸੰਸਾਰ ਨੂੰ ਵਧੀਆ ਤੋਂ ਵਧੀਆ ਰਚਨਾਵਾਂ ਸੁਣਾਵਾਂਗੇ। ਪਰ ਯਾਦ ਰੱਖਣਾ, 22 ਤਰੀਕ ਤੋਂ, ਨੈਕਸਟ ਮੰਡੇ ਤੋਂ, ਕਾਂਸੀ ਟੀ ਵੀ 765 'ਤੇ ਦੇਖਿਆ ਜਾਏਗਾ। ਜਿਹੜੇ ਦੱਸਦੇ ਵੀ ਆ, ਪਰ ਅਸੀਂ ਵੀ ਦੱਸ ਰਹੇ ਹਾਂ, ਅਤੇ ਉੱਥੇ ਆਪਾਂ ਇਹਨੂੰ ਦੇਖ ਸਕਾਂਗੇ ਨੈਕਸਟ ਮੰਡੇ ਤੋਂ। ਸੋ ਮੇਰੀ ਅੱਜ ਦੀ ਕਵਿਤਾ ਹੈ ਤੱਤ ਵਿਚਾਰ। ਜੀ, ਤੱਤ ਵਿਚਾਰ ਕਿਸ ਤਰ੍ਹਾਂ ਦੇ ਮੇਰੇ, ਕੱਲ੍ਹ ਮੈਨੇ ਕਿਸ ਤਰ੍ਹਾਂ ਬਿਆਨ ਕੀਤਾ ਹੈ, ਉਹ ਤੁਹਾਨੂੰ ਮੈਂ ਆਪਣੇ ਵਿਚਾਰ ਦੱਸਣ ਲੱਗਾ ਹਾਂ। ਲਿਖਿਆ ਹੈ ਕਿ ਇਹ ਇਨਸਾਨ ਅਗਰ ਕੁਛ ਕਰਨਾ ਹੈ ਤਾਂ ਕਰ ਉਪਕਾਰ, ਲੋੜਵੰਦਾਂ ਦੀ ਮਦਦ ਕਰ ਅਤੇ ਬਣ ਕਾਦਰ ਯਾਰ, ਦੀਨ ਦੁਖੀਏ ਦੀ ਮਦਦ ਕਰ ਅਤੇ ਬਣ ਕਾਦਰ ਯਾਰ, ਜੇ ਲੈਣਾ ਹੈ ਤਾਂ ਲੈ ਸੱਚੇ ਸਤਿਗੁਰ ਦੀ ਓਟ, ਜਪ ਨਾਮ ਗੁਰਾਂ ਦਾ ਅਤੇ ਲੈ ਆਪਣਾ ਜੀਵਨ ਸੁਧਾਰ। ਉਹ ਇਨਸਾਨ ਕੁਛ ਕਰਨਾ ਹੈ ਤਾਂ ਕਰ ਉਪਕਾਰ, ਸੇਵਾ ਨੂੰ ਮਿਲਦੇ ਸਦਾਈ ਮਿੱਠਾ ਮੇਵਾ, ਹਾਂ, ਅਤੇ ਮਾਂ ਪਿਓ ਦੀ ਸੇਵਾ ਕਰਨੀ ਸਭ ਤੋਂ ਉੱਚਾ ਇਹ ਕਿਰਦਾਰ। ਮਾਂ ਪਿਓ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਇਹ ਦੁਨੀਆ ਦਿਖਾਈ ਹੈ, ਉਹਨਾਂ ਨੂੰ ਕਦੇ ਨਹੀਂ ਭੁੱਲਣਾ, ਉਹਨਾਂ ਦੀ ਬਹੁਤ ਸੇਵਾ ਕਰਨੀ ਹੈ, ਦਿਲੋਂ ਸੇਵਾ ਕਰਨੀ ਹੈ, ਕਿਉਂਕਿ ਉਹਨਾਂ ਦਾ ਅਤਪਣਾ ਦਿੱਤਾ ਦੇ ਹੀ ਨਹੀਂ ਸਕਦੇ। ਅਖੇ ਸੱਚ ਬਰਾਬਰ ਤਪ ਨਹੀਂ ਕੋਈ, ਹਾਂ, ਸੱਚ ਸਭ ਕੁਛ ਹੈ, ਸੱਚ ਹੀ ਰੱਬ ਹੈ। ਸੱਚ ਬਰਾਬਰ ਤਪ ਨਹੀਂ ਕੋਈ ਅਤੇ ਝੂਠ ਬਰਾਬਰ ਪਾਪ, ਅਖੇ ਕੂੜ ਆਖਰ ਕਲੰਕਿਤ ਹੁੰਦਾ ਹੈ ਅਤੇ ਸੱਚ ਉਹ ਜਿੱਤ ਦਾ ਦਾਅਵੇਦਾਰ, ਉਹ ਸੱਜਣਾ ਜਿੱਤ ਦਾ ਦਾਅਵੇਦਾਰ। ਪੀ ਪੀ ਐਸਾ ਮਦਰਾ ਪੀ, ਸ਼ਰਾਬ ਨਹੀਂ ਮਦਰਾ, ਪੀ ਐਸਾ ਮਦਰਾ ਪੀ, ਹਰੀ ਨਾਮ ਦਾ ਨਾਮ ਰਸ ਪੀ, ਐਸੀ ਖੁਮਾਰੀ ਚੜ੍ਹੇ ਦਿਨ ਰਾਤੀ, ਵਿਸਰੇ ਨਾ ਕਦੇ ਸਤ ਕਰਤਾਰ। ਅੱਗੇ ਲਿਖਿਆ ਹੈ ਕਿ ਭੁੱਲ ਕੇ ਵੀ ਕਦੇ ਕ੍ਰੋਧ ਮਤ ਕਰਨਾ, ਗੁੱਸੇ ਮਨ ਦੀ ਜੇਤੋਂ ਡਰਨਾ, ਗੁੱਸਾ ਮਾੜੀ ਚੀਜ਼ ਹੈ, ਆਉਂਦਾ ਸਭ ਨੂੰ ਆ, ਪਰ ਕੰਟਰੋਲ ਕਰੋ, ਕੰਟਰੋਲ ਕਰੋ। ਭੁੱਲ ਕੇ ਵੀ ਕਦੇ ਕ੍ਰੋਧ ਮਤ ਕਰਨਾ, ਗੁੱਸੇ ਮਨ ਦੀ ਜਿੱਤੋਂ ਡਰਨਾ, ਕਿਉਂਕਿ ਸ਼ਾਂਤੀ ਸਫਲਤਾ ਦੀ ਹੁੰਦੀ ਕੁੰਜੀ, ਅਤੇ ਸਬਰ ਬਣਾਓ ਜੀਵਨ ਹਦਾਰ, ਜੀਵਨ ਹਦਾਰ। ਨੇਕੀ ਨਾਮ ਦੁਨਾਈ ਦਾ, ਈਸ਼ਵਰ ਦੀ ਕਮਾਈ ਦਾ ਅਤੇ ਪ੍ਰਭੂ ਦੀ ਵਡਿਆਈ ਦਾ, ਉਹ ਨਿਵਾਣਿਆਂ ਦਾ ਮਾਣ ਬਣ ਅਤੇ ਨਿਤਾਣਿਆਂ ਦਾ ਤਾਣ ਬਣ, ਧਾਰ ਲੈ ਸ਼ੁਭ ਸੰਸਕਾਰ, ਸੰਸਕਾਰ। ਦਿਲ ਕਦੇ ਨਾ ਕਿਸੇ ਦਾ ਦਿਖਾਓ, ਬਹੁਤ ਜ਼ਰੂਰੀ ਆ, ਦਿਲ ਕਦੇ ਨਾ ਕਿਸੇ ਦਾ ਦਿਖਾਓ, ਕਿਉਂਕਿ ਦਿਲਾਂ 'ਚ ਵਸੇ ਖੁਦ ਖਦਾਓ। ਦਿਲ ਜੀਵਨ ਦੀ ਜੀਵਤ ਰਾਸ, ਦਿਲ ਧੜਕਦਾ ਹੈ ਤਾਂ ਜਿਉਂਦੇ ਹਾਂ, ਅਤੇ ਆਸ ਨਾਲ ਚੱਲਦਾ ਇਹ ਸੰਸਾਰ। ਚੰਗੇ ਗੁਣਾਂ ਨੂੰ ਸਦਾ ਅਪਣਾਓ ਅਤੇ ਭੁੱਲਿਆਂ ਨੂੰ, ਅਖੇ ਚੰਗੇ ਗੁਣਾਂ ਨੂੰ ਸਦਾ ਅਪਣਾਓ ਅਤੇ ਬੁਰਿਆਂ ਨੂੰ ਭੁੱਲ ਕੇ ਵੀ ਮੂੰਹ ਨਾ ਲਾਓ।
ਜੈਸੀ ਸੰਗਤ ਤੈਸੀ ਰੰਗਤ, ਕਹਿ ਗਏ ਸਿਆਣੇ ਤੱਤ ਵਿਚਾਰ ਤੱਤ ਵਿਚਾਰ ਤੱਤ ਵਿਚਾਰ। ਅਖੀ ਨਾਤਿਆਂ ਧੋਤਿਆਂ ਤਨ ਹੋਏ ਉਜਲਾ, ਮਨ ਮੈਲਾ ਜੇ ਨੀਅਤ ਹੈ ਧੁੰਦਲਾ। ਮਨ ਦਾ ਖੋਟ ਅਸਲ ਬਿਮਾਰੀ, ਮਨ ਨੂੰ ਸਾਫ ਕਰਨਾ, ਮਨ ਨੂੰ, ਮਨ ਦਾ ਖੋਟ ਅਸਲ ਬਿਮਾਰੀ ਮੂਰਖਾ, ਵਿਵਚਾਰਾਂ ਨੂੰ ਜੜੋਂ ਹੀ ਵਿਸਾਰ। ਜਦਾ ਯਾਦ ਰੱਖੀ ਸਦਾ ਰੱਬ ਨੂੰ ਪਿਆਰੇ, ਯਾਦ ਰੱਖੀ ਸਦਾ ਰੱਬ ਨੂੰ ਪਿਆਰੇ, ਉਹਦੀ ਰਹਿਮਤ ਦੇ ਖੇਲ ਨੇ ਸਾਰੇ। ਅਖੇ ਜਿਉਣਾ ਝੂਠ ਅਤੇ ਮਰਨਾ ਸੱਚ, ਭੁੱਲਣਾ ਨਹੀਂ ਕਦੇ ਵੀ ਭੁੱਲਣਾ ਨਹੀਂ, ਇਹ ਤਤ ਸਚਿਆਰ। ਉਹ ਇਨਸਾਨ ਕੁਛ ਕਰਨਾ ਹੈ ਤਾਂ ਕਰ ਉਪਕਾਰ, ਦੀਨ ਦੁਖੀਏ ਦੀ ਮਦਦ ਕਰ, ਅਤੇ ਬਣ ਕਾਦਰ ਯਾਰ, ਬਣ ਕਾਦਰ ਯਾਰ, ਬਣ ਕਾਦਰ ਯਾਰ। ਇਹ ਸੀ ਜੀ ਮੇਰੀ ਕਵਿਤਾ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਗੀ। ਲੈਣਾ ਸ਼ੁਰੂ ਹਨ ਜੀ ਆਨੂ ਜੀ, ਜੈ ਗੁਰਦੇਵ। ਹੈਲੋ ਵੀਰ ਜੀ, ਪਿਆਰੀ ਪਿਆਰੀ ਜੈ ਗੁਰਦੇਵ ਜੀ। ਆਸ਼ਾ ਮਲ ਭੈਣ ਜੀ, ਜੀ ਆਨੂ। ਥੈਂਕ ਯੂ ਵੀਰ ਜੀ। ਪਹਿਲਾਂ ਤਾਂ ਤੁਹਾਨੂੰ ਅਤੇ ਜਿੰਨੇ ਵੀ ਆਉਣ ਵਾਲੇ ਆ ਸਾਰਿਆਂ ਨੂੰ ਪਿਆਰੀ ਪਿਆਰੀ ਜੈ ਗੁਰਦੇਵ ਜੀ। ਧੰਨ ਗੁਰਦੇਵ, ਧੰਨ ਗੁਰਦੇਵ। ਹਾਂਜੀ, ਤਾਂ ਬਹੁਤ ਸੋਹਣੀ ਤੁਸੀਂ ਜਿਹੜੀ ਕਵਿਤਾ ਪੜ੍ਹੀ, ਮੇਰਾ ਧਿਆਨ ਉੱਧਰ ਹੀ ਗਿਆ ਸੀਗਾ। ਹਾਂਜੀ, ਅਤੇ ਵਧੀਆ ਲੱਗਾ ਬਿਲਕੁਲ ਜਿਹੜੀ ਤੁਸੀਂ ਕੀਤੀ ਆ। ਹਾਂਜੀ, ਤੇ ਮੈਂ ਅੱਜ ਲੈ ਕੇ ਆਈ ਆ ਸੁਰਜੀਤ ਪਾਤਰ ਜੀ ਹੁਣਾਂ ਦਾ ਲਿਖਿਆ ਆ। ਸੁਰਜੀਤ ਪਾਤਰ, ਕਿਆ ਬਾਤ ਹੈ ਜੀ। ਹਾਂਜੀ, ਤੇ ਉਹ ਕਹਿੰਦੇ ਆ, ਹਿੱਕ ਵਿੱਚ ਖੰਜਰ ਡੋਬ ਕੇ ਸੌਂ ਗਏ, ਹਿੱਕ ਵਿੱਚ ਖੰਜਰ ਡੋਬ ਕੇ ਸੌਂ ਗਏ, ਅੱਜ ਕੱਲ ਇਉਂ ਨਹੀਂ ਕਰਦੇ ਲੋਕ, ਹੁਣ ਤਾਂ ਦਿਲ ਨੂੰ ਦੁੱਖ ਜਿਹਾ ਲਾ ਕੇ ਹੌਲੀ ਹੌਲੀ ਮਰਦੇ ਲੋਕ। ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਕਦ ਸੁਹੇ ਬੋਲੋ ਗਾਏ, ਮੈਂ ਕਦ ਰੋਸ਼ਨ ਬਾਤ ਕਹੀ, ਹਾਂ ਮੇਰੇ ਪੇਸ਼ ਤਾਂ ਆਵੇ ਪੈ ਗਏ ਇਹ ਬੇਨੂਰ ਨਗਰ ਦੇ ਲੋਕ। ਮੈਨੂੰ ਪਤਾ, ਉਹ ਕਹਿੰਦੇ ਮੇਰੇ ਮਗਰ ਐਵੇਂ ਹੀ ਪੈ ਗਏ। ਹਾਂ, ਜਿਹੜੀ ਰੁੱਤ ਨੂੰ ਉਮਰਾ ਕਹਿੰਦੇ ਉਸਦੀ ਠੰਡ ਵੀ ਕੈਸੀ ਹੈ। ਹਾਂ, ਕਹਿੰਦਾ ਜਿਹੜੀ ਰੁੱਤ ਨੂੰ ਉਮਰਾ ਕਹਿੰਦੇ ਉਸਦੀ ਠੰਡ ਵੀ ਕੈਸੀ ਹੈ, ਜਿਸ ਦਿਨ ਤੀਕ ਸਿਵਾ ਨਾ ਸੇਕਣ ਰਹਿਣ ਵਿਚਾਰੇ ਠਰਦੇ ਲੋਕ। ਹਾਂ ਜੀ, ਰੇਤਾ ਉੱਤੋਂ ਪੈੜ ਮਿਟਦਿਆਂ ਫਿਰ ਵੀ ਕੁਝ ਚਿਰ ਲੱਗਦਾ ਆ, ਹਾਂ ਕਿੰਨੀ ਛੇਤੀ ਭੁੱਲ ਗਏ ਸਾਨੂੰ ਤੇਰੇ ਯਾਰ ਨਗਰ ਦੇ ਲੋਕ। ਕਿਆ ਬਾਤ ਹੈ। ਲਿਸ਼ਕਦੀਆਂ ਤਲਵਾਰਾਂ ਕੋਲੋਂ ਅੱਜ ਕੱਲ ਕਿਹੜਾ ਡਰਦਾ ਹੈ। ਹਾਂਜੀ, ਡਰਦੇ ਨੇ ਤਾਂ ਕੇਵਲ ਆਪਣੇ ਸ਼ੀਸ਼ੇ ਕੋਲੋਂ ਡਰਦੇ ਲੋਕ। ਕਹਿੰਦਾ ਡਰਦੇ ਨੇ ਤਾਂ ਕੇਵਲ ਆਪਣੇ ਸ਼ੀਸ਼ੇ ਕੋਲੋਂ ਡਰਦੇ ਲੋਕ, ਹਾਂ ਜੋ ਤਲੀਆਂ ਤੇ ਚੰਦ ਟਕਾ ਕੇ ਗਲੀਆਂ ਦੇ ਵਿੱਚ ਫਿਰਦਾ ਹੈ, ਆਹਾ ਉਹ ਸੁਖਦਾ ਦੇ ਪਿੱਛੇ ਲੱਗੇ ਪਾਗਲ ਪਾਗਲ ਕਰਦੇ ਲੋਕ। ਬਿਲਕੁਲ ਬਿਲਕੁਲ, ਇਹ ਇੱਕ ਦੁੱਖ ਦਾ ਰੁੱਖ ਆਇਆ ਹੈ, ਹਾਂ ਇਹ ਆਈ ਧੁਨ ਮਾਤਮ ਦੀ, ਹਾਂ ਇਹਨਾਂ ਲਈ ਦਰਵਾਜ਼ੇ ਖੋਲੇ ਇਹ ਤਾਂ ਆਪਣੇ ਘਰ ਦੇ ਲੋਕ, ਇਹ ਤਾਂ ਆਪਣੇ ਹੀ ਘਰ ਦੇ ਨੇ। ਕਿਆ ਬਾਤ ਹੈ, ਹਾਂ ਇਹਨਾਂ ਲਈ ਦਰਵਾਜ਼ੇ ਖੋਲੇ ਇਹ ਤਾਂ ਆਪਣੇ ਘਰ ਦੇ ਲੋਕ, ਹਾਂ ਐਸੀ ਰਾਤ ਵੀ ਕਦੀ ਕਦੀ ਤਾਂ ਮੇਰੇ ਪਿੰਡ ਤੇ ਪੈਂਦੀ ਹੈ, ਹਾਂ ਦੀਵੇ ਹੀ ਬੁਝ ਜਾਣ ਤਾਂ ਕਿਧਰੇ ਹੌਕਾ ਲੈਣ ਨਾ ਡਰਦੇ ਲੋਕ। ਬਿਲਕੁਲ, ਕਹਿੰਦਾ ਦੀਵੇ ਹੀ ਬੁਝ ਜਾਣ ਨਾ ਕਿਧਰੇ ਹੌਕਾ ਲੈਣ ਡਰਦੇ ਲੋਕ, ਹਾਂ
ਪੈਸਾ ਧੇਲਾ ਜੱਗ ਚ ਮੇਲਾ, ਹਾਂ ਪੈਸਾ ਧੇਲਾ ਜੱਗ ਚ ਮੇਲਾ, ਰੌਣਕ ਮੇਲਾ ਮੈਂ ਮੇਰੀ, ਹਾਂ ਸਿਵਿਆਂ ਕੋਲੋਂ ਕਾਹਲੀ ਕਾਹਲੀ ਲੰਘੇ ਗੱਲਾਂ ਕਰਦੇ ਲੋਕ, ਲੰਘੇ ਗੱਲਾਂ ਕਰਦੇ ਲੋਕ, ਵਾਹ ਜੀ ਵਾਹ। ਆਪਣੀ ਦੋਨਾਂ ਨਾਲ ਬੀਤੀ ਰਾਜੇ ਪੁੱਤਰ ਵਾਂਗੋ ਝਾੜੇ, ਦੋਸ਼ ਹਵਾ ਸਿਰ ਧਰਦੇ ਲੋਕ, ਹਾਂ ਬਾਗ ਤਾਂ ਉਜੜੇ ਜਾਣ ਨਾ ਜਾਵੇ, ਕਿਸੇ ਗੱਲੋਂ ਡਰਦੇ ਲੋਕ, ਕਿਸੇ ਗੱਲੋਂ ਡਰਦੇ ਲੋਕ, ਜਾਵੇ ਇਸੇ ਗੱਲੋਂ, ਇਸੇ ਗੱਲੋਂ ਡਰਦੇ ਲੋਕ, ਬਾਕੀ ਇਸੇ ਗੱਲੋਂ ਡਰਦੇ। ਸੁਰਜੀਤ ਪਾਤਰ ਜੀ ਹੁਣਾਂ ਦੀਆਂ ਸਿਗੀਆਂ ਲੈਣਾ ਤੇ ਮੈਨੂੰ ਬਹੁਤ ਪਿਆਰੀਆਂ ਲੱਗੀਆਂ, ਹੈ ਹੀ ਬਹੁਤ ਪਿਆਰੀਆਂ ਜੀ, ਹਾਂਜੀ ਬਹੁਤ ਜਾਣੀ ਡੂੰਘੀਆਂ ਗੱਲਾਂ ਇਹਨਾਂ ਦੀਆਂ ਹੁੰਦੀਆਂ ਆ, ਬਿਲਕੁਲ। ਤੇ ਥੈਂਕ ਯੂ ਵੀਰ ਜੀ ਟਾਈਮ ਦੇਣ ਦਾ, ਜਿੰਨੇ ਆਉਣ ਵਾਲੇ ਤਾਂ ਤੁਹਾਨੂੰ ਤੇ ਸਾਰਿਆਂ ਨੂੰ ਚੁੱਪ ਕਰਕੇ ਸੁਣਦੇ ਆ, ਪਿਆਰੀ ਪਿਆਰੀ ਜੈ ਗੁਰਦੇਵ, ਜੈ ਗੁਰਦੇਵ। ਧੰਨ ਗੁਰਦੇਵ ਜੀ, ਇਹ ਸੀ ਸਾਡੀ ਭੈਣ ਆਸ਼ਾ ਮੱਲ ਜੀ, ਸੁਰਜੀਤ ਪਾਤਰ ਦੀਆਂ ਬਹੁਤ ਹੀ ਡੂੰਘੀਆਂ ਲਾਈਨਾਂ ਸਾਨੂੰ ਸੁਣਾ ਗਈ ਆ। ਅਸੀਂ ਆਸ਼ਾ ਮੱਲ ਭੈਣ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਜਿਹੜੀ ਸ਼ਾਇਰੀ ਚਾਹੁੰਦੇ ਆ ਉਹ ਇੱਕ ਦਮ ਕਮਾਲ ਹੁੰਦੀ ਆ, ਔਰ ਸੁਰਜੀਤ ਪਾਤਰ ਤਾਂ ਲਿਖਦੇ ਹੀ ਬਹੁਤ ਵਧੀਆ ਸੀ। ਥੋੜ੍ਹੀ ਦੇਰ ਹੋਈ ਆ ਉਹ ਇਸ ਫਾਨੀ ਦੁਨੀਆ ਨੂੰ ਛੱਡ ਕੇ ਚਲੇ ਗਏ। ਹਾਂਜੀ ਜੀ ਆਨੂ ਜੀ, ਜੈ ਗੁਰਦੇਵ। ਹਾਂਜੀ ਸਤਿਕਾਰਯੋਗ ਵੀਰ ਜੀ, ਸਿਮਰਜੀਤ ਕੌਰ ਚਾਹਲ ਬੋਲ, ਸਿਮਰਜੀਤ ਚਾਹਲ ਭੈਣ ਜੀ ਜੀ ਆਨੂ। ਹਾਂਜੀ ਵੀਰ ਜੀ ਤੁਹਾਨੂੰ ਵੀ ਤੇ ਸਭ ਸਰੋਤਿਆਂ ਨੂੰ ਪ੍ਰੇਮ ਭਰੀ ਜੈ ਗੁਰਦੇਵ। ਧੰਨ ਗੁਰਦੇਵ ਜੀ। ਹਾਂਜੀ ਵੀਰ ਜੀ ਤੁਸੀਂ ਬਹੁਤ ਅੱਛੀ ਕਵਿਤਾ ਪੜ੍ਹੀ ਹੈਗੀ ਆ। ਹਾਂਜੀ ਹਾਂਜੀ, ਤੇ ਭੈਣ ਜੀ ਹੁਣੀ ਆਏ ਸੀਗੇ, ਹਾਂ ਹਾਂ ਉਹ ਵੀ ਬਹੁਤ ਅੱਛੇ ਵਿਚਾਰ ਦੇ ਕੇ ਗਏ ਆ। ਬਿਲਕੁਲ ਬਿਲਕੁਲ, ਹਾਂਜੀ ਆਸ਼ਾ ਭੈਣ ਜੀ ਬਹੁਤ ਅੱਛੇ ਵਿਚਾਰ ਦੇ ਕੇ ਗਏ ਕਵਿਤਾ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਤੇ ਮੇਰੀ ਕਵਿਤਾ ਆ, ਇਹਦਾ ਸਿਰਲੇਖ ਹੈਗਾ ਰੁੱਖ ਨਾ ਗੱਲਾਂ। ਕੀ ਬਾਤ ਹੈ। ਹਾਂਜੀ, ਮੈਂ ਇੱਕ ਰੁੱਖ ਹੇਠ ਬਹਿ ਕੇ, ਮੈਂ ਇੱਕ ਰੁੱਖ ਹੇਠ ਬਹਿ ਕੇ ਰੁੱਖ ਨਾਲ ਗੱਲਾਂ ਕਰਦਾ ਸੀ, ਰੁੱਖ ਨਾਲ ਗੱਲਾਂ ਕਰਦਾ ਸੀ, ਪੱਤਿਆਂ ਵਿੱਚੋਂ ਹੰਝੂ ਵਹਿ ਗਏ, ਪੱਤਿਆਂ ਵਿੱਚੋਂ ਹੰਝੂ ਵਹਿ ਗਏ ਜਦ ਰੁੱਖ ਹੌਂਕਾ ਭਰਦਾ ਸੀ, ਜਦ ਰੁੱਖ ਹੌਂਕਾ ਭਰਦਾ ਸੀ, ਰੁੱਖ ਮੇਰੇ ਤੋਂ ਹੌਲੀ ਹੌਲੀ, ਰੁੱਖ ਮੇਰੇ ਤੋਂ ਹੌਲੀ ਹੌਲੀ ਸਭ ਪੁੱਛਦਾ ਰਿਹਾ ਕਹਾਣੀ ਨੂੰ, ਮੈਂ ਵੀ ਝੱਟ ਸੁਣਾ ਤਾ ਸਾਡੇ ਦੁੱਖ ਦਰਦਾਂ ਦੇ ਹਾਣੀ ਨੂੰ, ਮੈਂ ਵੀ ਝੱਟ ਸੁਣਾ ਤਾ ਸਾਡੇ ਦੁੱਖ ਦਰਦਾਂ ਦੇ ਹਾਣੀ ਨੂੰ, ਮੈਂ ਗਮਾਂ ਵਿੱਚ ਅੰਦਰੋਂ ਅੰਦਰੀ ਤੇ ਉਹ ਧੁੱਪਾਂ ਵਿੱਚ ਸੜਦਾ ਸੀ, ਮੈਂ ਗਮਾਂ ਵਿੱਚ ਅੰਦਰੋਂ ਅੰਦਰੀ ਤੇ ਉਹ ਧੁੱਪਾਂ ਵਿੱਚ ਸੜਦਾ ਸੀ, ਪੱਤਿਆਂ ਵਿੱਚੋਂ ਹੰਝੂ ਬਹਿ ਗਏ ਜਦ ਰੁੱਖ ਹੌਂਕਾ ਭਰਦਾ ਸੀ, ਰੁੱਖ ਨੇ ਕਿਹਾ ਤੂੰ ਤਾਂ ਸੱਜਣਾ ਕਰਦਾ ਮਨ ਜੋ ਮਨ ਪਾਉਂਦਾ ਹੈ, ਰੁੱਖ ਨੇ ਕਿਹਾ ਸੱਜਣਾ ਤੂੰ ਤਾਂ ਕਰਦਾ ਜੋ ਮਨ ਪਾਉਂਦਾ ਹੈ, ਮੈਂ ਕਿਹਾ ਤੂੰ ਮੇਰੇ ਤੋਂ ਚੰਗਾ ਮੈਂ ਤਾਂ ਜੂਨ ਹਟਾਉਂਦਾ ਹਾਂ, ਵਾਹ ਜੀ ਵਾਹ, ਮੈਂ ਕਿਹਾ ਤੂੰ ਮੇਰੇ ਤੋਂ ਚੰਗਾ ਮੈਂ ਤਾਂ ਜੂਨ ਹਟਾਉਂਦਾ ਹਾਂ, ਮੈਂ ਮਨੁੱਖ ਤੇ ਉਹ ਰੁੱਖ ਬਸ ਇਸੇ ਗੱਲ ਦਾ ਪਰਦਾ ਸੀ, ਮੈਂ ਮਨੁੱਖ ਤੇ ਉਹ ਰੁੱਖ ਬਸ ਇਸੇ ਗੱਲ ਦਾ ਪਰਦਾ ਸੀ, ਪੱਤਿਆਂ ਵਿੱਚੋਂ ਹੰਝੂ ਬਹਿ ਗਏ ਜਦ ਰੁੱਖ ਹੌਂਕਾ ਭਰਦਾ ਸੀ,
ਰੁੱਖ ਨੇ ਕਿਹਾ ਤੁਸੀਂ ਫਰਜ਼ ਨਿਭਾਓ, ਹਾਂ ਮੈਂ ਵੀ ਫਰਜ਼ ਨਿਭਾਵਾਂ। ਹੂੰ, ਕਈ ਪੰਛੀਆਂ ਦੇ ਮੈਂ ਆਪਣੀ ਹਿੱਕ ਤੇ ਘਰ ਵਸਾਵਾਂ। ਬਿਲਕੁਲ, ਕਈ ਪੰਛੀਆਂ ਦੇ ਮੈਂ ਆਪਣੀ ਹਿੱਕ ਤੇ ਘਰ ਵਸਾਵਾਂ। ਹੂੰ, ਝੱਖੜ ਬਰਖਾ ਗਰਮੀ ਸਰਦੀ, ਆਹਾ ਝੱਖੜ ਬਰਖਾ ਗਰਮੀ ਸਰਦੀ, ਸਭ ਨੂੰ ਹੱਸ ਕੇ ਜਰਦਾ ਸੀ। ਬਿਲਕੁਲ, ਸਭ ਨੂੰ ਹੱਸ ਕੇ ਜਰਦਾ। ਹਾਂ, ਪੱਤਿਆਂ ਵਿੱਚੋਂ ਹੰਝੂ ਵਹਿ ਗਏ ਜਦ ਰੁੱਖ ਹੋਂਕਾ ਭਰਦਾ ਸੀ। ਹਾਂ, ਕਿਹਾ ਰੁੱਖ ਨੇ ਤੂੰ ਫਿਕਰ ਕਰੀ ਨਾ, ਆਹਾ ਮੈਂ ਤੇਰਾ ਸਾਥ ਨਿਭਾਉਂਗਾ। ਆ ਜੀ ਵਾਹ, ਕਿਹਾ ਰੁੱਖ ਨੇ ਤੂੰ ਫਿਕਰ ਕਰੀ ਨਾ, ਮੈਂ ਤੇਰਾ ਸਾਥ ਨਿਭਾਉਂਗਾ। ਜਨਮ ਤੋਂ ਲੈ ਕੇ ਸਿਵਿਆਂ ਤੱਕ, ਹਾਂ ਜਨਮ ਤੋਂ ਲੈ ਕੇ ਸਿਵਿਆਂ ਤਿਕਰ ਤੇਰੇ ਨਾਲ ਹੀ ਜਾਊਂਗਾ, ਤੇਰੇ ਨਾਲ ਹੀ ਜਾਊਂਗਾ, ਤੇਰੇ ਨਾਲ ਹੀ ਜਾਊਂਗਾ। ਜਾਂਦਾ ਹੀ ਆ ਜੀ ਨਾਲੇ। ਹਾਂ ਜੀ, ਹਾਂ ਜੀ ਵੀਰ ਜੀ, ਬਿਲਕੁਲ ਕਵਿਤਾ ਸੀ ਰੁੱਖ ਦੀ ਤੇ ਮਨੁੱਖ ਦੀ, ਤੇ ਮੈਨੂੰ ਮੈਂ ਤੇ ਸਰੋਤਿਆਂ ਨੂੰ ਜ਼ਰੂਰ ਚੰਗੀ ਲੱਗੀ। ਲੱਕੜੀ ਦੇ ਨਾਲ ਹੀ ਉਹਦੇ ਬੰਦੇ ਦਾ ਅਖੀਰ ਤੇ ਵਿੱਚ ਜਦੋਂ ਆਪਾਂ ਫਿਊਨਰ ਪਾਇਰ ਕਰਦੇ ਹਾਂ ਤੇ ਲੱਕੜੀ ਪਾਈ ਹੁੰਦੀ ਆ, ਉਹ ਇਕੱਠੇ ਹੀ ਜਾਂਦੇ ਆ। ਵਾਕਿਆ ਜੀ ਬਹੁਤ ਵਧੀਆ, ਥੈਂਕ ਯੂ ਮੇਰੀ ਭੈਣ, ਬਹੁਤ ਸ਼ੁਕਰੀਆ ਤੇਰਾ। ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ ਜੀ। ਇਹ ਸੀ ਸਾਡੀ ਸਿਮਰਜੀਤ ਚਾਹਲ ਜੀ, ਜਿਹੜੀ ਰੁੱਖ ਨਾਲ ਗੱਲਾਂ ਕਰਦੀ ਸੀ। ਕਹਿੰਦੀ ਕਿ ਮੈਂ ਇੱਕ ਰੁੱਖ ਹੇਠ ਬਹਿ ਗਾ, ਗੱਲਾਂ ਬਹੁਤ ਕੀਤੀਆਂ ਵਧੀਆ। ਹਾਂਜੀ ਜੀ, ਆਨੂ ਜੀ, ਜੈ ਗੁਰਦੇਵ। ਧੰਨ ਗੁਰਦੇਵ ਵੀਰਾ ਜੀ, ਕੁਲਦੀਪ ਲੀਨਾ ਈਸਟ ਲੰਡਨ ਤੋਂ ਬੋਲਦਾ ਵੀਰਾ ਜੀ। ਹਾਂਜੀ ਜੀ, ਆਨੂ ਸਾਹਿਬ ਕੀ ਹਾਲ ਜੀ? ਅਸੀਂ ਠੀਕ ਠਾਕ, ਤੁਸੀਂ ਸੁਣਾਓ? ਬਹੁਤ ਅੱਛਾ, ਮਿਹਰਬਾਨੀ, ਹੁਣ ਤੁਸੀਂ ਆ ਗਏ, ਹੁਣ ਹੋਰ ਰੌਣਕ ਲੱਗੇਗੀ। ਕਹਿਣਾ ਮਨ ਲੈ ਮਿੱਟੀ ਦਿਆ ਬਾਵੇ ਆਵੇ, ਆਹਾ ਤੂੰ ਏ ਮਿੱਟੀ ਤੇ ਤੇਰੀ ਤਾਸੀਰ ਮਿੱਟੀ, ਆਹਾ ਜੰਮਿਆ ਮਿੱਟੀ ਚੋਂ ਮਿੱਟੀ ਵਿੱਚ ਅੰਤ ਮਿਲਣਾ, ਹਾਂ ਜਿਸਮ ਏ ਤੇਰਾ ਅਖੀਰ ਮਿੱਟੀ। ਕਿਆ ਬਾਤ ਹੈ, ਸਾਈ ਲੋਕਾਂ ਕੀ ਦੱਸ ਔਕਾਤ ਤੇਰੀ, ਹਾਂ ਆ ਗਈ ਔਲੀਏ ਪੀਰ ਫਕੀਰ ਮਿੱਟੀ। ਕਿਆ ਬਾਤ ਹੈ, ਸਾਂਭ ਸਾਂਭ ਕੇ ਰੱਖ ਆ ਜਾ ਪਾਵੇਂ, ਇੱਕ ਦਿਨ ਹੋਣਾ ਏ ਤੇਰਾ ਸਰੀਰ ਮਿੱਟੀ। ਬਿਲਕੁਲ ਬਿਲਕੁਲ, ਮਿੱਟੀ ਦੇ ਖਲੋਣਿਆਂ ਔਕਾਤ ਭੁੱਲ ਜਾਈ ਨਾ, ਮਿੱਟੀ ਦੇ ਖਲੋਣਿਆਂ ਔਕਾਤ ਭੁੱਲ ਜਾਈ ਨਾ, ਕਰਿਆ ਏ ਜਿਹਨੇ ਉਹਦੀ ਬਾਤ ਭੁੱਲ ਜਾਈ ਨਾ, ਰੱਬ ਨੇ ਬਣਾਇਆ ਤੈਨੂੰ ਦਿਲ ਪਰਚਾਉਣ ਲਈ, ਮਿੱਟੀ ਵਿੱਚੋਂ ਖੜੇ ਆਏ ਮਿੱਟੀ ਚ ਮਲਾਉਣ ਲਈ। ਬਿਲਕੁਲ, ਮਿੱਟੀ ਜੇ ਪਾਉਣਾ, ਰੱਬ ਨੇ ਬਣਾਇਆ ਤੈਨੂੰ ਦਿਲ ਪਰਚਾਉਣ ਲਈ, ਮਿੱਟੀ ਚੋਂ ਖੜੇ ਆਏ ਮਿੱਟੀ ਚ ਮਲਾਉਣ ਲਈ, ਚਾਰ ਦਿਨ ਦੀ ਏ ਤੇਰੀ, ਚਾਰ ਦਿਨ ਦੀ ਏ ਤੇਰੀ ਹਯਾਤ ਭੁੱਲ ਜਾਈ ਨਾ, ਕੜਿਆ ਏ ਜਿਹਨੇ ਉਹਦੀ ਜਾਤ ਭੁੱਲ ਜਾਈ ਨਾ, ਜਾਣੇ ਖੁਸ਼ੀਆਂ ਦੇ ਪਲ ਨੇ, ਮੁੜ ਕੇ ਨਹੀਂ ਆਉਣਾ ਕਦੇ ਬੀਤੇ ਹੋਏ ਕੱਲ ਨੇ। ਕਿਆ ਬਾਤ ਹੈ, ਪਰ ਲਾ ਕੇ ਉੱਡ ਜਾਣੇ ਖੁਸ਼ੀਆਂ ਦੇ ਪਲ ਨੇ,
ਮੁੜਕੇ ਨਹੀਂ ਆਉਣਾ ਕਦੇ ਬੀਤੇ ਹੋਏ ਕੱਲ ਨੇ ਗਮਾਂ ਦੀ ਵੀ ਆਉਣੀ ਦੀ ਵੀ ਆਉਣੀ ਕਾਲੀ ਰਾਤ ਭੁੱਲ ਜਾਈ ਕੜਿਆ ਏ ਦਿਨ ਉਹਦੀ ਜਾਤ ਭੁੱਲ ਜਾਈ ਨਾ ਜਿੱਤ ਲੈ ਤੂੰ ਭਾਵੇਂ ਹਰ ਬਾਜੀ ਸੰਸਾਰ ਦੀ ਦਿਨ ਆਊਗੀ ਜ਼ਰੂਰ ਘੜੀ ਹਾਰ ਦੀ ਕਿਆ ਬਾਤ ਹੈ ਜਿੱਤ ਲੈ ਤੂੰ ਭਾਵੇਂ ਹਰ ਬਾਜੀ ਸੰਸਾਰ ਦੀ ਇੱਕ ਦਿਨ ਆਊਗੀ ਜ਼ਰੂਰ ਖੜੀ ਹਾਰ ਦੀ ਬਿਲਕੁਲ ਖਾਏਗਾ ਅਖੀਰ ਤੂੰ ਆਏਗਾ ਅਖੀਰ ਤੂੰ ਵੀ ਮਾਤ ਭੁੱਲ ਜਾਈ ਨਾ ਕੜਿਆ ਏ ਜਿਹਨੇ ਉਹਦੀ ਜਾਤ ਭੁੱਲ ਜਾਈ ਨਾ ਕੜਿਆ ਜਿਹਨੇ ਉਹਦੀ ਯਾਦ ਭੁੱਲ ਜਾਈ ਨਾ ਉਹ ਬਾਜੀ ਰਹਿਣੀਆਂ ਨੇ ਕਾਲੀਆਂ ਤੇ ਗੋਰੀਆਂ ਏ ਸੂਰਤਾਂ ਭੱਜਣਾ ਆਜ਼ਾਦ ਇਹਨਾਂ ਮਿੱਟੀ ਦੀਆਂ ਮੂਰਤਾਂ ਰਹਿਣੀਆਂ ਨੇ ਕਾਲੀਆਂ ਤੇ ਗੋਰੀਆਂ ਏ ਸੂਰਤਾਂ ਭੱਜਣਾ ਆਜ਼ਾਦ ਇਹਨਾਂ ਮਿੱਟੀ ਦੀਆਂ ਮੂਰਤਾਂ ਹੋਣੀ ਨਾਲ ਹੋਣੀ ਹੋਣੀ ਨਾਲ ਹੋਣੀ ਮੁਲਾਕਾਤ ਭੁੱਲ ਜਾਈ ਨਾ ਕੜਿਆ ਉਹਦੀ ਯਾਦ ਭੁੱਲ ਜਾਈ ਨਾ ਕਿਆ ਬਾਤ ਹੈ ਮਿੱਟੀ ਦੇ ਖਲਾਉਣਿਆਂ ਉਹ ਕਾਤ ਭੁੱਲ ਜਾਈ ਨਾ ਕੜਿਆ ਏ ਜਿਹਨੇ ਉਹਦੀ ਬਾਤ ਭੁੱਲ ਜਾਈ ਨਾ ਕਿਆ ਬਾਤ ਹੈ ਬਿਲਕੁਲ ਨਹੀਂ ਭੁੱਲਣਾ ਚਾਹੀਦਾ ਕਿਆ ਬਾਤ ਹੈ ਇਕਦਮ ਵਧੀਆ ਇਕੱਲੀ ਬਿਲਣਾ ਜੀ ਥੈਂਕ ਯੂ ਤੁਹਾਡਾ ਧੰਨਵਾਦ ਓਕੇ ਜੀ ਸਾਰੇ ਸਰੋਤਿਆਂ ਨੂੰ ਤੁਹਾਨੂੰ ਜੈ ਗੁਰਦੇਵ ਧੰਨ ਗੁਰਦੇਵ ਕਿਆ ਬਾਤ ਹੈ ਰਾਜੀ ਰਾਓ ਇਕੱਲੀ ਬਿਲਣਾ ਜੀ ਆਵਾਜ਼ ਵੀ ਅੱਛੀ ਔਰ ਗੱਲਬਾਤ ਵੀ ਅੱਛੀ ਮਿੱਟੀ ਦੇ ਖਿਲਾਉਣਿਆ ਕਿ ਬਾਤ ਭੁੱਲ ਜਾਈ ਨਾ ਜਿਹਨੇ ਰੱਬ ਨੇ ਤੈਨੂੰ ਬਣਾਇਆ ਉਹਦੀ ਯਾਦ ਭੁੱਲ ਜਾਈ ਨਾ ਵਾਕਿਆ ਨਹੀਂ ਭੁੱਲਣਾ ਚਾਹੀਦਾ ਬਿਲਕੁਲ ਨਹੀਂ ਭੁੱਲਣਾ ਚਾਹੀਦਾ ਕਿਉਂਕਿ ਉਸ ਮਾਲਕ ਨੇ ਸਾਨੂੰ ਇਸ ਦੁਨੀਆ 'ਤੇ ਚੰਗੇ ਕੰਮ ਕਰਨ ਲਈ ਭੇਜਿਆ ਔਰ ਇਹ ਵੀ ਜ਼ਰੂਰ ਆ ਆਪਾਂ ਚਲੇ ਵੀ ਜਾਣਾ ਸਭ ਨੂੰ ਪਤਾ ਹੈ ਜੀ ਆਨੂ ਜੀ ਜੈ ਗੁਰਦੇਵ ਆਪਣੇ ਕੁਲਦੀਪ ਰੈਣਾ ਤੁਹਾਡੇ ਵਾਂਗੂ ਬਹੁਤ ਵਧੀਆ ਗਾਉਂਦੇ ਆ ਤੁਸੀਂ ਵੀ ਅੱਜ ਵਧੀਆ ਸਾਨੂੰ ਸੁਣਾਓ ਕੀ ਸੁਣਾਓਗੇ ਮੈਂ ਟੱਪੇ ਸੁਣਾ ਰਹੀ ਹਾਂ ਤੁਹਾਡੇ ਲਿਖੇ ਹੋਈ ਆ ਹਾਂਜੀ ਦੋ ਪੱਤੀਆਂ ਗੁਲਾਬ ਦੀਆਂ ਪੱਥਰਾਂ ਚੋਂ ਅੱਗ ਸਿਮਦੀ ਆਈਆਂ ਖਬਰਾਂ ਪੰਜਾਬ ਦੀਆਂ ਕਿਆ ਬਾਤ ਹੈ ਕਿਆ ਬਿਲਕੁਲ ਸੱਚ ਬਾਤ ਹੈ ਹਾਂ ਜੀ ਵਾਹ ਬਿਲਕੁਲ ਸੱਚ ਸੁਣਾਓ ਜੀ ਸੁਣਾਓ ਹਾਂ ਕਹਿੰਦਾ ਵੇ ਦੋ ਪੱਤੀਆਂ ਗੁਲਾਬ ਦੀਆਂ ਦੋ ਪੱਤੀਆਂ ਗੁਲਾਬ ਦੀਆਂ ਵੇ ਪੱਥਰਾਂ ਚੋਂ ਅੱਗ ਸਿਮਦੀ ਵੇ ਆਈਆਂ ਖਬਰਾਂ ਪੰਜਾਬ ਦੀਆਂ ਹੋਏ ਵੇ ਆਈਆਂ ਖਬਰਾਂ ਪੰਜਾਬ ਦੀਆਂ ਕੋਠੇ ਤੇ ਪਤੰਗ ਮਾਇਆ
ਜੋ ਪਸੰਦ ਕੀਤਾ ਹਾਏ ਵੇ ਉਹਦਾ ਸਾਂਵਲਾ ਹੈ ਰੰਗ ਮਾਇਆ ਵਾਹ ਉਹਦਾ ਸਾਂਵਲਾ ਹੈ ਰੰਗ ਮਾਇਆ ਉਹ ਤੁਸੀਂ ਕਾਲੇ ਕਾਲੇ ਹੋ ਹਾਏ ਵੇ ਕਾਲੇ ਰੰਗ ਬਦਲਾਂ ਦੇ ਤੁਸੀਂ ਕਰਮਾ ਵਾਲੇ ਹੋ ਤੁਸੀਂ ਕਰਮਾ ਵਾਲੇ ਹੋ ਤੂੰ ਫੁੱਲ ਵੇ ਗੁਲਾਬ ਦਿਆ ਫੁੱਲ ਦੇ ਗੁਲਾਬ ਦਿਆ ਕਿੱਥੇ ਤੈਨੂੰ ਸਾਂਭ ਰੱਖਾਂ ਮੇਰੇ ਮਾਈਏ ਦੇ ਬਾਗ ਦਿਆ ਮੇਰੇ ਮਾਈਏ ਦੇ ਬਾਗ ਦਿਆ ਮੀਂਹ ਪੈਂਦਾ ਏ ਕਿੱਕਰਾਂ ਤੇ ਮੀਂਹ ਪੈਂਦਾ ਏ ਕਿੱਕਰਾਂ ਤੇ ਇੱਕ ਵਾਰੀ ਮੇਲ ਵੇਰ ਬਾਰ ਕਦੀ ਵੀ ਨਾ ਵਿਛੜਾਂਗੇ ਕਦੀ ਵੀ ਨਾ ਵਿਛੜਾਂਗੇ ਖੂਹ ਤੇ ਆ ਮਾਇਆ ਹਾਏ ਵੇ ਖੂਹ ਤੇ ਆ ਮਾਇਆ ਨਾਲੇ ਕੁਝ ਗੱਲਾਂ ਕਰ ਜਾ ਨਾਲੇ ਘਰਾਂ ਦੀ ਚੁਕਾ ਮਾਇਆ ਨਾਲੇ ਘਰਾਂ ਦੀ ਚੁਕਾ ਮਾਇਆ ਕਾਲੇ ਖੰਭ ਨੇ ਕਾਵਾਂ ਦੇ ਕਾਲੇ ਖੰਭ ਨੇ ਕਾਵਾਂ ਦੇ ਹਾਏ ਤੀਆਂ ਪਰਦੇਸ ਗਈਆਂ ਤਨ ਜਿਗਰੇ ਹੈ ਮਾਮਾ ਦੇ ਤਨ ਜਿਗਰੇ ਮਾਮਾ ਦੇ ਜਿਗਰੇ ਹੈ ਮਾਮਾ ਦੇ ਕਿਆ ਬਾਤ ਹੈ ਗੁਰਦੇਵ ਜੀ ਥੈਂਕ ਯੂ ਮੈਂ ਕਿਹਾ ਜੀ ਤੁਸੀਂ ਕਮਾਲ ਕਰਦੀ ਜਿੰਦੇ ਕੋ ਜੀ ਸਦਾ ਹੀ ਆਉਣਾ ਤੁਹਾਡਾ ਬਹੁਤ ਇੰਤਜ਼ਾਰ ਰਹੇਗਾ ਥੈਂਕ ਯੂ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਮੇਰੇ ਗੀਤ ਮਾਹੀਏ ਲਿਖੇ ਗਾਏ ਆ ਕਮਾਲ ਕਰਤੀ ਆ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਲਫਜ਼ਾਂ ਨੂੰ ਜਦੋਂ ਤੁਸੀਂ ਸੁਰ ਤਾਲ ਚੁਕਾਉਂਦੇ ਹੋ ਉਹਦੀ ਬਾਤ ਕੁਛ ਹੋਰ ਹੀ ਬਣ ਜਾਂਦੀ ਹੈ ਜੀ ਆਨੋ ਜੀ ਜੈ ਗੁਰਦੇਵ ਜੈ ਗੁਰਦੇਵ ਹਾਂਜੀ ਬਿੰਦਰਾ ਸਾਹਿਬ ਸਤਿ ਸ਼੍ਰੀ ਅਕਾਲ ਕੀ ਹਾਲ ਜੀ ਥੈਂਕ ਯੂ ਜੀ ਬਹੁਤ ਬਹੁਤ ਸ਼ੁਕਰੀਆ ਹਾਂਜੀ ਆਪ ਕੀ ਲੈ ਕੇ ਆਏ ਹੋ ਅੱਜ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਹਾਂ ਮੰਗਲਵਾਰ ਨੂੰ ਸੰਗਰਾਂਦ ਵੀ ਸੀਗੀ ਹਾਂ ਹਾਂ ਸਾਉਣ ਦੇ ਮਹੀਨੇ ਦਾ ਇੱਕ ਬਹੁਤ ਅੱਛਾ ਤਿਉਹਾਰ ਹੈ ਤੀਆਂ ਦਾ ਤਿਉਹਾਰ ਹਾਂਜੀ ਉਹਦੇ ਉੱਤੇ ਕਵਿਤਾ ਹੈ ਬੋਲੋ ਜੀ ਅਤੇ ਉਸ ਤੋਂ ਪਹਿਲਾਂ ਸ਼ੇਰ ਹੈ ਕਹਿੰਦੇ ਸਾਉਣ ਦਾ ਮਹੀਨਾ ਹੋਵੇ ਪੈਂਦੀ ਬਰਸਾਤ ਹੋਵੇ ਸਾਉਣ ਦਾ ਮਹੀਨਾ ਹੋਵੇ ਪੈਂਦੀ ਬਰਸਾਤ ਹੋਵੇ ਸਾਉਣ ਦਾ ਮਹੀਨਾ ਹੋਵੇ ਪੈਂਦੀ ਬਰਸਾਤ ਹੋਵੇ ਸੱਜਣਾ ਨੇ ਆਉਣਾ ਹੋਵੇ ਪਹਿਲੀ ਮੁਲਾਕਾਤ ਹੋਵੇ ਵਾਹ ਜੀ ਵਾਹ ਸੱਜਣਾ ਨੇ ਆਉਣਾ ਹੋਵੇ ਪਹਿਲੀ ਮੁਲਾਕਾਤ ਹੋਵੇ ਇੱਕ ਦੂਜੇ ਨੂੰ ਸੁਣਾਈਏ ਹਾਲ ਆਪਣੇ ਦਿਲ ਦਾ ਇੱਕ ਦੂਜੇ ਨੂੰ ਸੁਣਾਈਏ ਹਾਲ ਆਪਣੇ ਦਿਲ ਦਾ ਕਿਹੋ ਜਿਹਾ ਨਜ਼ਾਰਾ ਮਿੱਤਰੋ ਜ਼ਿੰਦਗੀ ਵਿੱਚ ਕਦੇ ਕਦੇ ਮਿਲਦਾ ਵਾਹ ਜੀ ਵਾਹ ਨਜ਼ਾਰਾ ਜ਼ਿੰਦਗੀ ਵਿੱਚ ਕਦੇ ਕਦੇ ਮਿਲਦਾ ਹੁਣ ਮੈਂ ਤੀਆਂ ਦੇ ਸਵਾਲ ਦੇ ਕਵਿਤਾ ਸੁਣਾ ਤੁਹਾਨੂੰ ਗਾਓ ਜੀ ਆਇਆ ਸਾਉਣ ਦਾ ਮਹੀਨਾ ਆਇਆ ਤੀਆਂ ਦਾ ਤਿਉਹਾਰ
ਆਇਆ ਸਾਉਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਪਿੱਪਲਾਂ ਦੇ ਹੇਠ ਇਕੱਠੀ ਚਿੜੀਆਂ ਦੀ ਡਾਰ, ਬਿਲਕੁਲ ਹੁੰਦੀ ਪਿੱਪਲਾਂ ਦੇ ਹੇਠ ਇਕੱਠੀ ਚਿੜੀਆਂ ਦੀ ਡਾਰ, ਆਇਆ ਸਾਉਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਚਾਹੇ ਪਿੱਪਲਾਂ ਚਾਹੇ ਪੇਕੀਆਂ ਦੇ ਪਿੱਪਲਾਂ ਦੀ ਚਾਹੇ ਬੜੀ ਪਿਆਰੀ, ਉੱਡ ਆਲਣੇ ਚ ਜਾਣਾ ਸੀ ਮਾਰ ਕੇ ਉਡਾਰੀ, ਚਾਹੇ ਪੇਕੀਆਂ ਦੇ ਪਿੱਪਲਾਂ ਦੀ ਚਾਹੇ ਬੜੀ ਪਿਆਰੀ, ਆਲਣੇ ਚ ਜਾਣਾ ਸੀ ਮਾਰ ਕੇ ਉਡਾਰੀ, ਗਿੱਧਾ ਤੇ ਗਾਉਣਾ ਗਾਉਣਾ, ਗਿੱਧਾ ਤੇ ਗਾਉਣਾ ਨਾਲੇ ਵੰਡਣਾ ਪਿਆਰ, ਪਾਉਣਾ ਗਿੱਧਾ ਤੇ ਗਾਉਣਾ ਨਾਲੇ ਵੰਡਣਾ ਪਿਆਰ, ਆਇਆ ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਉੱਥੇ ਹੁੰਦੀਆਂ ਹਾਸੇ ਤੇ ਵਿਰਾਗ ਦੀਆਂ ਗੱਲਾਂ, ਹੌਲੀ ਹੌਲੀ ਚਿੜ ਪੈਂਦੀਆਂ ਸੁਹਾਗ ਦੀਆਂ ਗੱਲਾਂ, ਉੱਥੇ ਹੁੰਦੀਆਂ ਹਾਸੇ ਤੇ ਵਿਰਾਗ ਦੀਆਂ ਗੱਲਾਂ, ਹੌਲੀ ਚਿੜ ਪੈਂਦੀਆਂ ਸੁਹਾਗ ਦੀਆਂ ਗੱਲਾਂ, ਕੋਈ ਪੁੱਛੇ ਕੋਈ ਦੱਸੇ, ਕੋਈ ਪੁੱਛੇ ਕੋਈ ਦੱਸੇ ਕਿੱਦਾਂ ਦਾ ਹੈ ਦਿਲਦਾਰ, ਕੋਈ ਪੁੱਛੇ ਕੋਈ ਦੱਸੇ ਕਿੱਦਾਂ ਦਾ ਹੈ ਦਿਲਦਾਰ, ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਆਇਆ ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਛੇੜ ਛਾੜ ਦਾ ਸਹੇਲੀਆਂ ਚ ਬੜਾ ਮਜ਼ਾ ਆਏ, ਕੋਈ ਖੁੱਲ ਖੁੱਲ ਦੱਸੇ ਕੋਈ ਸੰਗ ਸੰਗ ਜਾਏ, ਛੇੜ ਛਾੜ ਦਾ ਸਹੇਲੀਆਂ ਚ ਬੜਾ ਮਜ਼ਾ ਆਏ, ਕੋਈ ਖੁੱਲ ਖੁੱਲ ਦੱਸੇ ਕੋਈ ਸੰਗ ਸੰਗ ਜਾਏ, ਓਏ ਕੋਈ ਪਾਣੀ ਪਾਣੀ, ਓਏ ਕੋਈ ਪਾਣੀ ਪਾਣੀ ਆਏ ਕਿਸੇ ਤੇ ਨਿਖਾਰ, ਓਏ ਕੋਈ ਪਾਣੀ ਪਾਣੀ ਆਏ ਕਿਸੇ ਤੇ ਨਿਖਾਰ, ਆਇਆ ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਆਇਆ ਤੀਆਂ ਦਾ ਤਿਉਹਾਰ, ਆਇਆ ਤੀਆਂ ਦਾ ਤਿਉਹਾਰ, ਕੋਈ ਕਰੇਗੀ ਤਾਰੀਫ ਕੋਈ ਲਾਏਗੀ ਸ਼ਿਕਾਇਤ, ਤੇਰਾ ਟੁਰ ਟੁੱਟ ਪੈਣਾ ਤੁਰ ਕੇ ਆਏ ਬੁਲਾਏ ਤੇ, ਕੋਈ ਕਰੇਗੀ ਤਾਰੀਫ ਕੋਈ ਲਾਏਗੀ ਸ਼ਿਕਾਇਤ, ਟੁਰ ਟੁੱਟ ਪੈਣਾ ਤੁਰ ਕੇ ਆਏ ਬੁਲਾਏ ਤੇ, ਕੋਈ ਕਹੇਗੀ ਕਜੂਸ ਕੋਈ ਕਹੇਗੀ ਕਜੂਸ, ਉਹ ਲੈ ਕੇ ਜਾਂਦਾ ਨੀ ਬਾਜ਼ਾਰ, ਕੋਈ ਕਹੇਗੀ ਕੰਜੂਸ ਲੈ ਕੇ ਜਾਂਦਾ ਨੀ ਬਾਜ਼ਾਰ, ਆਇਆ ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਪਿੱਪਲਾਂ ਦੇ ਹੇਠ ਇਕੱਠੀ ਚਿੜੀਆਂ ਦੀ ਡਾਰ, ਪਿੱਪਲਾਂ ਦੇ ਹੇਠ ਇਕੱਠੀ ਚਿੜੀਆਂ ਦੀ ਡਾਰ, ਆਇਆ ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਸੌਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ, ਕਿਆ ਬਾਤ ਹੈ, ਕਿਆ ਬਾਤ ਹੈ ਬਿੰਦਰਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਜਿਹਦੇ ਵੱਸਦੇ ਰਹੋ। ਇਹ ਸੀ ਸਾਡੇ ਬਿੰਦਰਾ ਸਾਹਿਬ, ਜਿਨ੍ਹਾਂ ਨੇ ਕਿ ਬਾਕੀ ਸੌਣ ਦਾ ਮਹੀਨਾ ਆਇਆ ਹੈ, ਔਰ ਕਹਿੰਦਾ ਸੌਣ ਦਾ ਮਹੀਨਾ ਹੋਵੇ, ਪੈਂਦੀ ਬਰਸਾਤ ਹੋਵੇ, ਸੱਜਣਾ ਨੇ ਆਉਣਾ ਹੋਵੇ ਅਤੇ ਪਹਿਲੀ ਮੁਲਾਕਾਤ ਹੋਵੇ, ਕਿਆ ਬਾਤ ਹੈ।
ਇਹ ਆਇਆ ਸਾਉਣ ਦਾ ਮਹੀਨਾ, ਆਇਆ ਤੀਆਂ ਦਾ ਤਿਉਹਾਰ। ਬਹੁਤ ਅੱਛੇ ਲਫ਼ਜ਼, ਬਹੁਤ ਵਧੀਆ ਗਾਇਆ ਜੀ। ਆਨੂ ਜੀ, ਜੈ ਗੁਰਦੇਵ। ਜੈ ਗੁਰਦੇਵ ਜੀ, ਬਲਬੀਰ ਪਤਰਾ ਬੋਲ ਰਿਹਾ। ਬਲਬੀਰ ਜੀ, ਜੀ ਆਨੂ, ਕੀ ਹਾਲ ਜੀ? ਬਹੁਤ ਵਧੀਆ ਮਹਾਰਾਜ, ਤੁਸੀਂ ਠੀਕ ਠਾਕ? ਠੀਕ ਠਾਕ ਬਿਲਕੁਲ। ਬਹੁਤ ਵਧੀਆ, ਸਰੋਤਿਆਂ ਨੇ ਰੌਣਕਾਂ ਲਾਈਆਂ। ਹਾਂਜੀ, ਮੌਜਾਂ ਮੌਜਾਂ, ਤੁਸੀਂ ਆ ਗਏ, ਹੁਣ ਹੋਰ ਰੌਣਕਾਂ ਲੱਗ ਗਈਆਂ। ਧੰਨਵਾਦ ਜੀ, ਧੰਨਵਾਦ। ਇੱਕ ਕਵਿਤਾ ਜਿਹੜੀ ਅੱਜ ਮੈਂ ਲੈ ਕੇ ਆਇਆ ਨਾ, ਸਪੈਸ਼ਲ ਇੱਕ ਕਵਿਤਾ ਮੈਂ ਲਿਖੀ ਸੀਗੀ ਅੱਜ, ਜਿਹੜੇ ਸਰੋਤੇ ਆਪਣੇ ਤਕਰੀਬਨ ਆਈਲੈਟ ਦੇ ਦਾ ਕੋਰਸ ਕਰਕੇ ਜਦੋਂ ਜਿਹੜੇ ਬੱਚੇ ਆਉਂਦੇ ਆ ਨਾ ਬਾਹਰ, ਹੈ ਨਾ, ਹਾਂਜੀ, ਉਹ ਲੜਕੀ ਹੋ ਜਾਂ ਲੜਕਾ ਹੋਵੇ, ਮੈਂ ਦੋਨਾਂ ਦੀ ਗੱਲ ਕਰਦਾ ਹੈਗਾ ਆ। ਓਕੇ ਜੀ, ਇਹਨਾਂ ਨੂੰ ਇਸ ਲਈ ਭੇਜਦੇ ਹੈਗੇ ਆ ਕਿ ਇਹ ਸਾਡੇ ਘਰ ਦੀਆਂ ਜੜ੍ਹਾਂ ਇਹਨਾਂ ਨੇ ਲਾਉਣੀਆਂ ਹੈਗੀਆਂ, ਹੈ ਨਾ। ਹਾਂਜੀ, ਉਹ ਜਾਂਦੇ ਕੀ ਕਰਦੇ ਹੈਗੇ ਆ, ਜੇ ਮੁੰਡਾ ਆਉਂਦਾ ਤਾਂ ਉਹ ਆਪਣੀ ਜਿਹਦੇ ਨਾਲ ਉਹਨੇ ਵਿਆਹ ਕਰਾਇਆ ਹੁੰਦਾ ਹੈਗਾ ਉਹਦੇ ਨਾਲ ਕੰਟੈਕਟ ਬੰਦ ਕਰ ਦਿੰਦਾ, ਤੇ ਜੇ ਕੁੜੀ ਆਉਂਦੀ ਹੈ ਤਾਂ ਮੁੰਡੇ ਦਾ ਕੰਟੈਕਟ ਬੰਦ ਕਰ ਦਿੰਦੀ, ਆਪਸ ਵਿੱਚ ਲੜਦੇ ਰਹਿੰਦੇ ਹੈਗੇ ਆ, ਇਹ ਤਾਂ ਹੁੰਦੀਆਂ ਰਹਿੰਦੀਆਂ। ਹਾਂਜੀ ਹਾਂਜੀ, ਇੱਕ ਨਵੀਂ ਇਹੋ ਜਿਹੀ ਚੀਜ਼ ਸਾਡੇ ਸਮਾਜ ਦੇ ਵਿੱਚ ਆਈ ਹੈਗੀ ਆ ਕਿ ਜਿਹੜਾ ਉਹ ਜਿਹੜੀ ਪੰਜਾਬਣ ਕੁੜੀ ਵੱਲੋਂ ਮੈਂ ਜਿਹੜਾ ਗੀਤ ਲਿਖਿਆ ਹੈਗਾ ਉਹ ਤੜਫਦੀ ਹੈ ਇਸ ਚੀਜ਼ ਨੂੰ ਕਿ ਜਿਸ ਵੇਲੇ ਉਹ ਪ੍ਰਦੇਸ਼ ਜਾਣ ਕੇ ਉਹਦੀ ਫੇਸਬੁੱਕ ਨਹੀਂ ਚੱਕਦਾ ਜਾਂ ਵਟਸਐਪ ਨਹੀਂ ਚੱਕਦਾ ਜਾਂ ਨੰਬਰ ਨਹੀਂ ਚੱਕਦਾ। ਠੀਕ ਹੈ, ਬਹੁਤ ਪਿਆਰਾ ਗੀਤ ਵਾ। ਠੀਕ ਹੈ, ਹੈਗਾ ਥੋੜ੍ਹਾ ਹਾਈ ਲੈਵਲ ਦਾ, ਕੋਸ਼ਿਸ਼ ਕਰਦਾ ਕਿਵੇਂ ਗੀਤ ਨੂੰ ਮੈਂ ਨਿਭਾ ਸਕਾਂ। ਗਾਓ ਜੀ। ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਮੈਂ ਤਾਂ ਕੱਟਦੀਆਂ ਕਿਵੇਂ ਇੱਥੇ ਡਰ ਡਰ ਕੇ, ਹਾਏ ਵੇ ਡਰ ਡਰ ਕੇ, ਬੇਸੱਸ ਪਰਦੇਸੀਆ ਕੀ ਭਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਫੋਨ ਕਰ ਕਰਕੇ, ਮੈਂ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਮੈਂ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਮੈਂ ਤਾਂ ਕੱਟਦੀਆਂ ਦਿਨ ਇੱਥੇ ਡਰ ਡਰ ਕੇ, ਹਾਏ ਵੇ ਡਰ ਡਰ ਕੇ, ਬੇਸੱਸ ਪਰਦੇਸੀਆ ਕੀ ਭਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਫੋਨ ਕਰ ਕਰਕੇ, ਮੈਂ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਇਹ ਨਾ ਕਦੇ ਭੁੱਲੀ ਮੇਰੀ ਜਾਨ ਤੇਰੇ ਵਿੱਚ ਵੇ, ਇਹ ਨਾ ਕਦੇ ਭੁੱਲੀ ਮੇਰੀ ਜਾਨ ਤੇਰੇ ਵਿੱਚ ਵੇ, ਸਾਡੀ ਤਾਂ ਹਮੇਸ਼ਾ ਤੇਰੇ ਬੱਲੇ ਰਹਿੰਦੀ ਖਿੱਚ ਵੇ, ਓਏ ਸਾਡੀ ਤਾਂ ਹਮੇਸ਼ਾ ਤੇਰੇ ਬੱਲੇ ਰਹਿੰਦੀ ਖਿੱਚ ਵੇ, ਦੇਵੀ ਧੋਖਾ ਨਾ ਤੂੰ ਕਰ, ਉਹ ਮੈਂ ਤਾਂ ਜਿਉਂਦੀ ਜਾਊਂਗੀ ਮਾਰ, ਦੇਵੀ ਧੋਖਾ ਨਾ ਤੂੰ ਕਰ, ਮੈਂ ਤਾਂ ਜਿਉਂਦੀ ਜਾਊਂਗੀ ਮਾਰ, ਨਾਲੇ ਰੋਵਾਂਗੀ ਮੈਂ, ਨਾਲੇ ਰੋਵਾਂਗੀ ਮੈਂ ਕੰਧਾਂ ਕੋਲੇ ਫੜ ਫੜ ਕੇ, ਹਾਏ ਵੇ ਫੜ ਫੜ ਕੇ, ਵੇ ਸੱਸ ਪਰਦੇਸੀਆ ਕੀ ਭਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਫੋਨ ਕਰ ਕਰਕੇ, ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਫੇਸਬੁੱਕ ਉੱਤੇ ਵੀ ਤੂੰ ਨਜ਼ਰ ਨਾ ਆਵੇਂ, ਆਇਓ ਏ ਫੇਸਬੁੱਕ ਉੱਤੇ ਵੀ ਤੂੰ ਨਜ਼ਰ ਨਾ ਆਵੇਂ, ਉਹ ਕੀਤੇ ਪਾਸੇ ਆਪ ਮੇਰੇ ਖੂਹ ਦੇ ਵਿੱਚ ਪਾਵੇਂ, ਤੂੰ ਕੀਤੇ ਪਾਸੇ ਆਪ ਮੇਰੇ ਖੂਹ ਦੇ ਵਿੱਚ ਪਾਵੇਂ, ਦੱਸ ਕਿਵੇਂ ਤੈਨੂੰ ਪਾਲਾ ਤੂੰ ਚਲਾਕ ਲੱਗੇ ਬਾਲਾ, ਬਸ ਕਿਵੇਂ ਤੈਨੂੰ ਪਾਲਾ ਤੂੰ ਚਲਾਕ ਲੱਗੇ ਬਾਲਾ, ਵੇ ਤੂੰ ਕਰਦਾ ਡਲੀਟ ਤੂੰ ਕਰਦਾ ਡਲੀਟ, ਜੋ ਲਿਖਾ ਮਰ ਮਰ ਕੇ, ਜੋ ਲਿਖਾ ਮਰ ਮਰ ਕੇ, ਤੇ ਦੱਸ ਪਰਦੇਸੀਆ ਕੀ ਭਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਫੋਨ ਕਰ ਕਰਕੇ, ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਹੁੰਦਾ ਸਭ ਤੋਂ ਬੁਰਾ ਜੋ ਜਿਹੜਾ ਯਾਰ ਮਾਰ ਕਰਦਾ,
ਹੁੰਦਾ ਸਭ ਤੋਂ ਬੁਰਾ ਜੋ ਜਿਹੜਾ ਚਾਰ ਮਾਰ ਕਰਦਾ, ਨਾ ਆਪਣੇ ਉਜੋਗਾ ਨਾ ਉਹ ਰਹਿੰਦਾ ਕਿਸੇ ਕਰਦਾ, ਨਾ ਆਪਣੇ ਉਜੋਗਾ ਨਾ ਹੀ ਰਹਿੰਦਾ ਕਿਸੇ ਕਰਦਾ, ਕੀ ਕਰੂੰ ਪਿੱਛੋਂ ਪਛਤਾਇਆ ਜੇ ਸਭ ਕੁਝ ਹੀ ਗਵਾਇਆ, ਕੀ ਕਰੂੰ ਪਿੱਛੋਂ ਪਛਤਾਇਆ ਜੇ ਸਭ ਕੁਝ ਹੀ ਗਵਾਇਆ, ਉਹ ਬੰਦੂ ਕਿਵੇਂ ਹੱਸੇ, ਉਹ ਬੰਦੂ ਕਿਵੇਂ ਹੱਸੇ, ਜੋ ਰਹੂ ਸੜ ਸੜ ਕੇ, ਜੋ ਰਹੂ ਸੜ ਸੜ ਕੇ, ਬੇਦਸ ਪਰਦੇਸੀਆ ਕੀ ਪਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਖੂਨ ਕਰ ਕਰਕੇ, ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਇਹ ਨਾ ਭੁੱਲੀ ਬਲਵੀਰ ਮੈਂ ਤਾਂ ਤੇਰੀ ਮੰਗ ਵੇ, ਓਏ ਇਹ ਨਾ ਭੁੱਲੀ ਬਲਵੀਰ ਮੈਂ ਤਾਂ ਤੇਰੀ ਮੰਗ ਵੇ, ਓਏ ਸਮਾਂ ਆਉਣ ਵੇਲੇ ਮੈਂ ਵੀ ਡੋਂਗੀ ਪੁੱਠਾ ਟੰਗ ਵੇ, ਓਏ ਸਮਾਂ ਆਉਣ ਵੇਲੇ ਮੈਂ ਵੀ ਡੋਂਗੀ ਪੁੱਠਾ ਟੰਗ ਵੇ, ਤੂੰ ਤਾਂ ਬਸਣਾ ਖਨੌੜੇ, ਓ ਜਦੋਂ ਕਦੇ ਵੀ ਤੂੰ ਬੋੜੇ, ਤੂੰ ਤਾਂ ਬਸਣਾ ਖਨੌੜੇ, ਜਦੋਂ ਕਦੇ ਵੀ ਤੂੰ ਬੋੜੇ, ਸਾਰੇ ਪੁੱਛੂਗੀ ਸਵਾਲ, ਸਾਰੇ ਪੁੱਛੂਗੀ ਸਵਾਲ ਮੋਰੇ ਖੜ ਖੜ ਕੇ, ਤੇਰੇ ਖੜ ਖੜ ਕੇ, ਬੇਜਦ ਖੜ ਖੜ ਕੇ, ਬੇਦਸ ਪਰਦੇਸੀਆ ਕੀ ਪਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਖੂਨ ਕਰ ਕਰਕੇ, ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਵੇ ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ, ਮੈਂ ਤਾਂ ਕੱਟਦੀਆਂ ਦਿਨ, ਮੈਂ ਤਾਂ ਕੱਟਦੀਆਂ ਦਿਨ, ਡਰ ਡਰ ਕੇ, ਡਰ ਡਰ ਕੇ, ਕੀ ਭਾਈ ਤੂੰ ਕਦਰ, ਮੈਂ ਤਾਂ ਪੁੱਛੇ ਤੇਰੇ ਹਾਲ ਫੂਨ ਕਰ ਕਰਕੇ, ਜਦੋਂ ਦਾ ਗਿਆ ਤੂੰ ਇੱਕ ਮੈਸੇਜ ਨਾ ਕੀਤਾ। ਕਿਆ ਬਾਤ ਹੈ, ਮੈਂ ਕਿਹਾ ਤੇਰੀ ਮੰਗ ਹਾਂ, ਮੈਂ ਖੜੂ ਪੁੱਛੂਗੀ ਸਵਾਲ ਤੈਨੂੰ ਖੜ ਖੜ ਕੇ, ਕਿਆ ਬਾਤ ਹੈ। ਸਮਾਂ ਆਉਂਦਾ, ਬਿਲਕੁਲ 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 ਜੀ, ਅਗਲੇ ਇੱਥੇ ਉਹਦਾ ਵੀ ਸਮਾਂ ਆ ਹੀ ਜਾਣਾ, ਬਿਲਕੁਲ ਆਉਂਦਾ ਹੈ। ਪਰ ਇਹ ਕਰਦੇ ਧੋਖੇ ਹੁਣੇ ਨਹੀਂ ਚਾਹੀਦੇ ਹੈਗੇ, ਕਿਉਂਕਿ ਨਾ ਬੱਚਿਆਂ ਨੇ ਤਾਂ ਆਪਣੀ ਜ਼ਿੰਦਗੀ ਜੀਣੀ ਹੁੰਦੀ ਆ, ਇਹ ਜੀਣ ਤੋਂ ਪਹਿਲੇ ਆਪਣੀ ਜ਼ਿੰਦਗੀ ਨੂੰ ਦਾਦੇ ਲਾ ਦਿੰਦੇ ਆ। ਹਾਂਜੀ ਹਾਂਜੀ, ਇੱਦਾਂ ਹੀ ਹੋ ਰਹੀ ਆ। ਥੈਂਕ ਯੂ ਸਰ, ਤੁਹਾਡੀ ਗੱਲਬਾਤ ਬਹੁਤ ਕਲੀਅਰ ਸੀ, ਬਹੁਤ ਸ਼ੁਕਰੀਆ। ਇਹ ਸੀ ਸਾਡੇ ਬਲਵੀਰ ਬਸਰਾ ਜੀ ਲੈਸਟਰ ਤੋਂ। ਕਿਆ ਬਾਤ ਹੈ, ਉਹ ਕਹਿੰਦੀ ਮੈਂ ਕੱਢਦੀ ਦਿਨ ਇੱਥੇ ਡਰ ਡਰ ਕੇ, ਪਰ ਮੈਂ ਤੇਰੀ ਮੰਗ ਹਾਂ, ਇੱਕ ਦਿਨ ਪੁੱਛੂਗੀ ਸਵਾਲ ਤੈਨੂੰ ਖੜ ਖੜ ਕੇ ਪੁੱਛਣਾ। ਜਦੋਂ ਉਹਦਾ ਮੌਕਾ ਆਇਆ, ਜਦੋਂ ਉਹਦੇ ਹੈ ਨਾ ਉਹਦੀ ਸਹੀ ਸਟੈਂਪ ਬੋਰਡ ਲੱਗ ਗਈ, ਤਾਂ ਫਿਰ ਉਹ ਪਹਿਲਾਂ ਤੋਂ ਡਰਦੀ ਹੈ ਵਿਚਾਰੀ ਵੀ ਕਿਤੇ ਹੋ ਸਕਦਾ ਮੈਨੂੰ ਕੱਢੀ ਨਾ ਦੇਣ, ਪਰ ਜਦੋਂ ਉਹਨੂੰ ਪੂਰੀ ਮਿਲ ਜਾਂਦੀ ਹੈ ਫਿਰ ਸਹੀ ਹੋ ਜਾਂਦਾ। ਹਾਂਜੀ ਜੀ, ਆਨੋ ਜੀ, ਜੈ ਗੁਰਦੇਵ। ਹੈਲੋ ਜੀ, ਤੁਹਾਡੀ ਲਾਈਨ ਲੱਗ ਗਈ ਸਾਹਿਬ। ਹੈਲੋ ਜੈ ਗੁਰਦੇਵ ਜੀ, ਜੋਗਿੰਦਰ ਮੇਜ ਜੋਗੀ ਜੀ, ਜੀ ਆਨੋ। ਸਭ ਤੋਂ ਪਹਿਲਾਂ ਜੀ ਕਾਂਛੀ ਟੀਵੀ 7 ਸਾਲ ਪੂਰੇ ਹੋਣ ਦੇ ਉਹਦੇ ਬਰਥਡੇ ਦੇ ਸਮੂਹ ਜਗਤ ਨੂੰ, ਆਪ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਹਾਂਜੀ ਬਿਲਕੁਲ, ਲੱਖ ਲੱਖ ਵਧਾਈ ਜੀ। 7 ਸਾਲ ਦਾ ਹੋ ਗਿਆ ਸਾਡਾ ਕਾਂਛੀ ਟੀਵੀ, ਕਿਆ ਬਾਤ ਹੈ, 24 ਆਵਰ ਚੱਲ ਰਿਹਾ ਤੁਹਾਡੀ ਕਾਂਛੀ ਟੀਵੀ ਦੇ ਬਾਰੇ ਜੀ। ਤੁਹਾਡੇ ਸਦਕੇ ਬਿਨਾਂ ਮੀਡੀਏ ਦੇ ਸਾਡੇ ਔਖੇ ਹੁੰਦੇ ਸੀ ਗੁਜ਼ਾਰੇ। ਹਾਂ, ਬਿਨਾਂ ਮੀਡੀਏ ਦੇ ਸਾਡੇ ਔਖੇ ਹੁੰਦੇ ਸੀ ਗੁਜ਼ਾਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਅਸੀਂ ਭਾਰੇ। ਕਿਆ ਬਾਤ ਹੈ, ਅਸੀਂ ਘੱਟ ਨੀ ਕਿਸੇ ਤੋਂ ਸਾਨੂੰ ਮਿਲਿਆ ਨਾ ਮਾਣ। ਹਾਂ, ਅਸੀਂ ਘੱਟ ਨੀ ਕਿਸੇ ਤੋਂ ਸਾਨੂੰ ਮਿਲਿਆ ਨਾ ਮਾਣ, ਸਾਡੇ ਗੁਰੂਆਂ ਦੀ ਸਾਡੇ ਕਿਸੇ ਕੀਤੀ ਦਾ ਪਛਾਣ, ਨੀਵੀਂ ਜਾਤ ਕਹਿ ਕੇ ਸਾਨੂੰ ਹਰ ਇੱਕ ਦਰਕਾਰੇ। ਹਾਂ, ਨੀਵੀਂ ਜਾਤ ਕਹਿ ਕੇ ਸਾਨੂੰ ਇੱਕ ਹਰ ਇੱਕ ਦਰਕਾਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਅਸੀਂ ਭਾਰੇ। ਅਸੀਂ ਆਪਣਾ ਬਣਾ ਕੇ ਹੁਣ ਲੋਕਾਂ ਨੂੰ ਦਿਖਾਇਆ, ਅਸੀਂ ਆਪਣਾ ਬਣਾ ਕੇ ਹੁਣ ਲੋਕਾਂ ਨੂੰ ਦਿਖਾਇਆ, ਸਾਰੀ ਉਮਰ ਦਾ ਫਿਕਰੋਂ ਸਦਾ ਲਈ ਮਕਾਇਆ।
ਅਸੀਂ ਆਪਣਾ ਬਣਾ ਕੇ ਹੁਣ ਲੋਕਾਂ ਨੂੰ ਦਿਖਾਇਆ, ਸਾਰੀ ਉਮਰ ਦਾ ਫਿਕਰ ਹੁਣ ਸਦਾ ਲਈ ਮੁਕਾਇਆ, ਅਸੀਂ ਲੱਖਾਂ ਹੀ ਹਜ਼ਾਰ ਪਾਉਣ ਕਾਂਸ਼ੀ ਟੀਵੀ ਉੱਤੇ ਵਾਰੇ, ਅਸੀਂ ਲੱਖਾਂ ਹੀ ਹਜ਼ਾਰ ਪਾਉਣ ਕਾਂਸ਼ੀ ਟੀਵੀ ਉੱਤੇ ਵਾਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਸੀ ਭਾਰੇ, ਅਸੀਂ ਹਰ ਪਲ ਰਹੀਏ ਸੇਵਾ ਸਾਰਿਆਂ ਦੀ ਕੀਤੀ, ਅਸੀਂ ਰਲ ਮਿਲ ਰਹੀਏ ਸੇਵਾ ਸਾਰਿਆਂ ਦੀ ਕੀਤੀ, ਫੁੱਟਿਆਂ ਕਮਾਇਆ ਅਸੀਂ ਤੋੜ ਲਈ ਭਰੀ ਸੀ, ਸਾਨੂੰ ਆਪਣਾ ਬਣਾ ਕੇ ਕਦੇ ਦਿੱਤੇ ਨਾ ਸਹਾਰੇ, ਸਾਨੂੰ ਆਪਣਾ ਬਣਾ ਕੇ ਕਦੇ ਦਿੱਤੇ ਨਾ ਸਹਾਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਅਸੀਂ ਭਾਰੇ, ਬਿਨਾਂ ਮੀਡੀਏ ਦੇ ਸਾਡੀ ਕਿਤੇ ਹੋਵੇ ਨਾ ਸੁਣਾਈ, ਬਿਨਾਂ ਮੀਡੀਏ ਦੇ ਸਾਡੀ ਕਿਤੇ ਹੋਵੇ ਨਾ ਸੁਣਾਈ, ਹੁਣ ਘਰ ਘਰ ਪਿੰਡ ਸ਼ਹਿਰ ਸੁਣੇਗੀ ਦੁਆਈ, ਕਾਂਸ਼ੀ ਟੀਵੀ ਸ਼ਹਿਰ ਸਾਡੇ ਗੁਰਾਂ ਦੇ ਦੁਆਰੇ, ਕਾਂਸ਼ੀ ਟੀਵੀ ਕਾਂਸ਼ੀ ਸ਼ਹਿਰ ਸਾਡੇ ਗੁਰਾਂ ਦੇ ਦੁਆਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਸੀ ਭਾਰੇ, ਮੇਹ ਜੋਗੀ ਕਾਰ ਹੱਕ ਅਤੇ ਸੱਚ ਦੀ ਕਮਾਈਏ, ਮੇਹ ਜੋਗੀ ਕਾਰ ਹੱਕ ਅਤੇ ਸੱਚ ਦੀ ਕਮਾਈਏ, ਗੁਣ ਗੁਰੂਆਂ ਦੇ ਗਾਣੀ ਬਾਣੀ ਦਿਲ ਚ ਵਸਾਈਏ, ਭੁੱਲ ਜਾਣ ਸਾਰੇ ਦੁੱਖ, ਦੁੱਖ ਭੁੱਲ ਜਾਣ ਸਾਰੇ ਫਿਰ ਸੁੱਖ ਦੇ ਨਜ਼ਾਰੇ, ਦੁੱਖ ਭੁੱਲ ਜਾਣ ਸਾਰੇ ਫਿਰ ਸੁੱਖ ਤੇ ਨਜ਼ਾਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਸੀ ਭਾਰੇ, ਬਿਨਾਂ ਮੀਡੀਏ ਦੇ ਸਾਡੇ ਔਖੇ ਦੇਖਦੇ ਨਜ਼ਾਰੇ, ਬਹੁਤ ਜ਼ੁਲਮ ਤਸੀਹੇ ਸਹਿੰਦੇ ਰਹੇ ਇਸ ਬਾਰੇ, ਜੈ ਗੁਰਦੇਵ, ਧੰਨ ਕਰਦੇ ਜੀ, ਬਹੁਤ ਬਹੁਤ ਮਿਹਰਬਾਨੀ ਪਿਆਰ ਜੀ, ਥੈਂਕ ਯੂ ਜਗਿੰਦਰ ਮੇਰੇ ਜੋਗੀ ਜੀ, ਜੈ ਗੁਰਦੇਵ, ਧੰਨ ਗੁਰਦੇਵ, ਇਹ ਸਾਡੇ ਜੋਗੀ ਸਾਹਿਬ ਆਪਣੀ ਕਵਿਤਾ ਲਿਖ ਕੇ ਕਈ ਵਾਰੀ ਗਾਉਂਦੇ ਆ, ਔਰ ਲੋਕ ਇਹਨਾਂ ਦੇ ਬਹੁਤ ਸਾਰੇ ਗੀਤ ਗਾਉਂਦੇ ਆ, ਬਹੁਤ ਸਾਰੇ ਕਲਾਕਾਰਾਂ ਨੇ ਇਹਨਾਂ ਦੇ ਕਵਿਤਾਵਾਂ ਨੂੰ, ਇਹਨਾਂ ਦੇ ਗੀਤਾਂ ਨੂੰ ਗਾਇਆ, ਔਰ ਆਮ ਤੌਰ 'ਤੇ ਇਹ ਆਪਣੀ ਜਿਹੜੀ ਕਵਿਤਾ ਆ ਉਹ ਆਪ ਗਾ ਕੇ ਵੀ ਸੁਣਾਉਂਦੇ ਆ, ਅੱਜ ਉਹਨਾਂ ਨੇ ਬੋਲ ਕੇ ਸੁਣਾਈ, ਅਸੀਂ ਆ ਜਗਿੰਦਰ ਮਹੇ ਜੋਗੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਦਾਂ ਦੇ ਸ਼ਾਇਰ, ਇੱਦਾਂ ਦੇ ਲਿਖਾਰੀ ਜਿਹੜੇ ਉਹ ਸਾਹਿਤ ਨੂੰ ਬੁਲੰਦੀਆਂ ਦਿਲ ਜਾਂਦੇ ਆ। ਹਾਂਜੀ ਜੀ, ਆਨੂ ਜੀ, ਜੈ ਗੁਰਦੇਵ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਜੀ ਆਨੂ, ਸੁਰਜੀਤ ਸਿੰਘ ਰਾਓ ਜੀ, ਕੀ ਹਾਲ? ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ? ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੁਹਾਡਾ। ਹਾਂਜੀ, ਹੁਣ ਤੁਸੀਂ ਆ ਗਏ ਆ, ਹੁਣ ਤੁਸੀਂ ਜ਼ਰੂਰ ਚਾਰ ਚੰਦ ਲਾਓਗੇ, ਬਹੁਤ ਵਧੀਆ ਗੀਤ ਗਾਓਗੇ, ਮੈਨੂੰ ਪਤਾ ਤੁਸੀਂ ਬਹੁਤ ਵਧੀਆ ਗਵਈਏ ਹੋ। ਹਾਂਜੀ ਹਾਂਜੀ, ਕੋਸ਼ਿਸ਼ ਕਰ ਲਈਦੀ ਆ, ਤੁਹਾਡੇ ਵੱਲ ਨੂੰ ਦੇਖ ਦੇਖ ਕੇ ਸਿੱਖ ਲਈਦਾ। ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਿਲਕੁਲ ਜੀ। ਅਤੇ ਆਪਾਂ ਸਮਾਂ ਨਾ ਖਰਾਬ ਕਰਦੇ ਹੋਏ ਅਤੇ ਆਪਾਂ ਅੱਗੇ ਵਧੀਏ, ਹੈ ਨਾ? ਬਿਲਕੁਲ ਬਿਲਕੁਲ ਜੀ, ਹੋਵੇ ਤਾਂ ਸ਼ੁਰੂ ਕਰੀਏ ਜੀ। ਬਿਲਕੁਲ ਜੀ, ਕਰੋ ਜੀ। ਹਾਂਜੀ, ਆਪਾਂ ਇੱਕ ਗੀਤ ਸੁਣਾਵਾਂਗੇ ਜੋ ਲਿਖਿਆ, ਜਿਹਦੇ ਵਿੱਚ ਥੋੜ੍ਹਾ ਬਹੁਤਾ ਆਪਾਂ ਦੱਸਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਨ੍ਹਾਂ ਨੇ ਸਮਝਣਾ ਉਹ ਸਮਝ ਲੈਣਗੇ, ਪਰ ਜੇ ਨਹੀਂ ਸਮਝਣ ਵਾਲੇ ਉਹਨਾਂ ਨੇ ਸਮਝਣਾ ਹੀ ਨਹੀਂ। ਨਹੀਂ ਜੀ, ਨਹੀਂ ਨਹੀਂ ਸਮਝਣਾ ਚਾਹੁੰਦਾ, ਉਹ ਕਿੰਨੀ ਵਧੀਆ ਗੱਲ ਹੋਵੇ, ਉਹਨੇ ਸਮਝਣੀ ਨਹੀਂ ਉਹ, ਪਰ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਕੀਤੀ ਆਪਣੇ ਵੱਲੋਂ, ਆਪਾਂ ਕੋਸ਼ਿਸ਼ ਕਰਨਾ ਆਪਣਾ ਫਰਜ਼ ਬਣਦਾ। ਕਿਆ ਬਾਤ ਹੈ, ਕਿਆ ਬਾਤ। ਉਹ ਲਿਖਿਆ ਜੀ, ਮੈਂ ਇੱਕ ਗੀਤ ਰਿਕਾਰਡ ਕਰਾਇਆ ਸੀ, ਉਹ ਇੱਦਾਂ ਸੀਗਾ ਕੁਛ। ਅੱਛਾ ਜੀ। ਸ਼ੁਭ ਸ਼ੁਭ ਕਾਰਜ ਕਰਾਈ ਮੇਰੇ ਮਾਲਕਾ, ਸ਼ੁਭ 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 ਕਾਰਜ ਕਰਾਈ ਮੇਰੇ ਮਾਲਕਾ, ਮੰਦਿਆਂ ਤੋਂ ਛੁਟਕਾਰਾ ਪਾਈ ਮੇਰੇ ਮਾਲਕਾ, ਸ਼ੁਭ ਸ਼ੁਭ ਕਾਰਜ ਕਰਾਈ ਮੇਰੇ ਮਾਲਕਾ, ਮੰਦਿਆਂ ਤੋਂ ਛੁਟਕਾਰਾ ਪਾਈ ਮੇਰੇ ਮਾਲਕਾ।
ਮੈਨੂੰ ਇਹੋ ਜਿਹਾ ਕੁਝ ਕਰਨਾ ਸਿਖਾ ਦੇ, ਛੋਟੇ ਵੱਡੇ ਤਾਈ ਪਿਆਰ ਕਰਨਾ ਸਿਖਾ ਦੇ, ਮੈਨੂੰ ਇਹੋ ਜਿਹਾ ਕੁਝ ਕਰਨਾ ਸਿਖਾ ਦੇ, ਛੋਟੇ ਵੱਡੇ ਤਾਈ ਪਿਆਰ ਕਰਨਾ ਸਿਖਾ ਦੇ, ਮੇਰੇ ਲਈ ਇਹ ਸਭ ਕੁਝ ਚਾਹੀ ਮੇਰੇ ਮਾਲਕਾ, ਮੰਦਿਆਂ ਤੋਂ ਛੁਟਕਾਰਾ ਪਾਈ ਮੇਰੇ ਮਾਲਕਾ, ਸ਼ੁਭ ਕਾਰਜ ਕਰਾਈ ਮੇਰੇ ਮਾਲਕਾ, ਸ਼ੁਭ ਸ਼ੁਭ। ਮਾਪਿਆਂ ਬਜ਼ੁਰਗਾਂ ਦਾ ਖਿਆਲ ਸਾਰੇ ਰੱਖੋ, ਜਨਮ ਦਿੱਤਾ ਜਿੰਨਾ ਤੈਨੂੰ ਆਪਣੀ ਕੁੱਖੋਂ, ਮਾਪਿਆਂ ਬਜ਼ੁਰਗਾਂ ਦਾ ਖਿਆਲ ਸਾਰੇ ਰੱਖੋ, ਜਨਮ ਦਿੱਤਾ ਜਿੰਨਾ ਤੈਨੂੰ ਅਲੀ ਕੁੱਖੋ, ਸੇਵਾ ਸਦਾ ਉਹਨਾਂ ਦੀ ਕਰਾਈ ਮੇਰੇ ਮਾਲਕਾ, ਸ਼ੁਭ ਸ਼ੁਭ। ਮੰਦਿਆਂ ਤੋਂ ਛੁਟਕਾਰਾ ਪਾਈ ਮੇਰੇ ਮਾਲਕਾ, ਸ਼ੁਭ ਕਾਰਜ ਕਰਾਈ ਮੇਰੇ ਮਾਲਕਾ, ਸ਼ੁਭ ਸ਼ੁਭ। ਜਗ ਇਹ ਵਪਾਰੀ ਵਪਾਰ ਕਰਨਾ ਸਿਖਾਉਂਦਾ ਹੈ, ਪੁਤਲਾ ਬੇਵਫਾਈਆਂ ਵਾਲਾ ਬੇਫਾਈਆਂ ਹੀ ਦੇਖਾਉਂਦਾ ਹੈ, ਸਾਡੇ ਕੋਲੋਂ ਵਫਾਈਆਂ ਨੂੰ ਕਰਾਈ ਮੇਰੇ ਮਾਲਕਾ, ਸ਼ੁਭ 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 ਕਾਰਜ ਕਰਾਈ ਮੇਰੇ ਮਾਲਕਾ, ਸ਼ੁਭ ਸ਼ੁਭ। ਹਾਂਜੀ, ਆਖਰੀ ਅੰਤਰਾ ਦੱਸ ਰਿਹਾ ਇਹਦੇ ਤਾਂ ਬਹੁਤ ਵੱਡਾ, ਜਾਣੀ ਆਪਾਂ ਇੱਕ ਸੁਨੇਹਾ ਦੇਣ ਜਾ ਰਹੇ ਹਾਂ। ਹਾਂਜੀ, ਤੇ ਉਹ ਇੰਜ ਸੀਗਾ ਜੀ, ਆਖੇ ਰਾਉ ਸੁਰਜੀਤ ਬਹੁਤ ਸੋਚ ਕੇ ਵਿਚਾਰ ਕੇ, ਸੋਹਣਾ ਇੱਥੇ ਨਹੀਂ ਉਹ ਸਦਾ ਚਾਦਰਾਂ ਖਲਾਰ ਕੇ। ਕੀ ਬਾਤ ਹੈ! ਆਖੇ ਰਾਉ ਸੁਰਜੀਤ ਬਹੁਤ ਸੋਚ ਕੇ ਵਿਚਾਰ ਕੇ, ਸੋਹਣਾ ਇੱਥੇ ਨਹੀਂ ਉਹ ਸਦਾ ਚਾਦਰਾਂ ਖਲਾਰ ਕੇ, ਇਹਨਾਂ ਭੋਲਿਆਂ ਲੋਕਾਂ ਨੂੰ ਸਮਝਾਈ ਮੇਰੇ ਮਾਲਕਾ, ਸ਼ੁਭ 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 ਕਾਰਜ ਕਰਵਾਈ ਮੇਰੇ ਮਾਲਕਾ, ਮੰਦਿਆਂ ਤੋਂ ਛੁਟਕਾਰਾ ਪਵਾਈ ਮੇਰੇ ਮਾਲਕਾ, ਮੰਦਿਆਂ ਤੋਂ ਛੁਟਕਾਰਾ ਪਵਾਈ ਮੇਰੇ ਮਾਲਕਾ, ਮੰਦਿਆਂ ਤੋਂ ਛੁਟਕਾਰਾ ਪਵਾਈ ਮੇਰੇ ਮਾਲਕਾ। ਕਿਆ ਬਾਤ ਹੈ! ਤੁਸੀਂ ਬਹੁਤ ਵਧੀਆ ਸੁਨੇਹਾ ਸੁਰਜੀਤ ਸਿੰਘ ਰਾਏ ਜੀ, ਇਹ ਬਹੁਤ ਵਧੀਆ, ਤੁਹਾਡਾ ਥੈਂਕ ਯੂ, ਤੁਹਾਡਾ ਕਰਦੇ ਹਾਂ। ਹਾਂਜੀ, ਥੈਂਕ ਯੂ ਜੀ ਤੁਹਾਡੇ ਸਮਾਂ ਦੇਣ ਦਾ, ਤੇ ਫਿਰ ਤੁਹਾਡੇ ਆਉਣ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਥੈਂਕ ਯੂ ਜੀ, ਤੁਹਾਡਾ ਜੀ ਮੋਸਟ ਵੈਲਕਮ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਥੈਂਕ ਯੂ। ਇਹ ਸੀ ਸਾਡੇ ਸੁਰਜੀਤ ਸਿੰਘ ਰਾਏ ਜੀ, ਜਿਹੜੇ ਕਿ ਬਹੁਤ ਹੀ ਵਧੀਆ ਰਾਈਟਰ ਆ ਔਰ ਬਹੁਤ ਵਧੀਆ ਗਵਈਏ ਆ, ਬਹੁਤ ਸੋਹਣੇ ਇਹਨੀ ਬਹੁਤ ਸਾਰੇ ਗੀਤ ਜਿਹੜੇ ਆ ਉਹ ਰਿਕਾਰਡ ਕਰਾਏ ਆ ਔਰ ਇੱਕ ਸਾਡੇ ਨਾਲ ਸਾਂਝੀ ਕਰਕੇ ਗਏ ਆ। ਅਸੀਂ ਇਹਨਾਂ ਦਾ ਤਹਿ ਜ਼ਰੂਰ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਲਿਖਾਰੀ ਹੁੰਦਾ ਉਹ ਅੱਛੀ ਜੋ ਵਾਰਤਾ ਕਰਦਾ ਆ ਉਹ ਦੁਨੀਆ ਲਈ ਬਹੁਤ ਫਾਇਦੇ ਆਉਂਦੀ ਆ। ਹਾਂਜੀ ਜੀ, ਆਨੂ ਜੀ ਜੈ ਗੁਰਦੇ। ਹੈਲੋ ਜੀ, ਬੋਲ ਸਕਦਾ ਜੰਦ? ਆਓ ਜੀ, ਜੀ ਆਨੂ ਟਾਈਮ ਹੈਗਾ। ਹਾਂਜੀ, ਮੈਂ ਗੁਰਤਿਆਗ ਕਲਿਆਣ ਬੋਲਦਾ ਬੈਕਪੋਰ ਤੋਂ ਜੀ। ਜੀ ਆਨੂ ਸਾਹਿਬ, ਕੀ ਹਾਲ ਜੀ? ਧੰਨ ਗੁਰਦੇਵ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਹਾਲ ਮੇਰਾ ਠੀਕ ਆ, ਤੁਸੀਂ ਆਪਣਾ ਦੱਸੋ। ਬੋਲੋ ਜੀ। ਇੱਕ ਸ਼ਬਦ ਬੋਲਣਾ ਦਾਸ ਨੇ। ਹਾਂਜੀ,
ਤੁਹਾਡੀ ਤੁਹਾਡਾ ਟੈਲੀਵਿਜ਼ਨ ਤੇ ਲਗਾਇਆ? ਹਾਂਜੀ ਟੈਲੀਵਿਜ਼ਨ ਮੇਰਾ ਲੱਗਾ ਹੋਇਆ ਹੈ। ਉਹਨੂੰ ਆਫ ਕਰ ਲਓ ਫਿਰ ਬੋਲੋ। ਅੱਛਾ ਜੀ ਆਫ ਕਰ ਦਿੰਦਾ ਮੈਂ। ਹਾਂਜੀ ਹੋ ਗਿਆ ਜੀ। ਓਕੇ ਜੀ ਬੋਲੋ ਜੀ। ਅਬ ਸੌਂਪ ਦਿਆ ਸਾਰਾ ਜੀਵਨ ਭਗਵਾਨ ਤੁਮਾਰੇ ਚਰਨੋਂ ਮੇਂ ਹੈ ਜੀਤ ਤੁਮਾਰੇ ਚਰਨੋਂ ਮੇਂ ਔਰ ਹਾ ਤੁਮਾਰੇ ਚਰਨੋਂ ਮੇਂ ਮੈਂ ਜਗ ਮੇ ਰਹੂੰ ਤੋ ਐਸੇ ਰਹੂੰ ਜਿਉਂ ਜਲ ਮੇਂ ਕਮਲ ਕਾ ਫੂਲ ਰਹੇ ਮੇਰੇ ਅਵਗਣ ਦੋਸ ਸਮਰ ਪਤ ਹੋ ਭਗਵਾਨ ਤੁਮਾਰੇ ਚਰਨੋਂ ਮੇਂ ਮੇਰਾ ਨੇਚਾ ਹੈ ਬਸ ਏਕ ਜਹੀ ਇੱਕ ਵਾਰ ਤੁਮੇ ਮੈਂ ਪਾ ਜਾਊਂ ਅਰਪਿਤ ਕਰ ਦੂੰ ਦੁਨੀਆ ਭਰ ਕਾ ਸਭ ਪਿਆਰ ਤੁਮਾਰੇ ਚਰਨੋਂ ਮੇਂ ਆਪ ਸੌਂਪ ਦਿਆ ਸਾਰਾ ਜੀਵਨ ਭਗਵਾਨ ਤੁਮਾਰੇ ਚਰਨੋਂ ਮੇਂ ਜਬ ਜਬ ਮਾਨਵ ਕਾ ਜਨਮ ਮਿਲੇ ਤਬ ਤਬ ਚਰਨੋ ਕਾ ਪੁਜਾਰੀ ਬਣੋ ਇਸ ਸੇਵਕ ਕੀ ਇੱਕ ਇੱਕ ਰਗ ਕਾ ਹੋ ਕਾ ਤੁਮਾਰੇ ਹਾਥੋਂ ਮੈਂ ਅਬ ਸੌਂਪ ਦਿਆ ਰਾਜੀਵਨ ਭਗਵਾਨ ਤੁਮਾਰੇ ਚਰਨੋਂ ਮੇਂ ਮੁਝ ਮੇਂ ਔਰ ਤੁਮ ਮੇਂ ਫੇਰ ਜਿਹੀ ਮੈਂ ਨਰ ਹੂੰ ਤੁਮ ਨਾਰਾਇਣ ਹੋ। ਕਿਆ ਬਾਤ ਹੈ। ਮੈਂ ਹੂੰ ਸੰਸਾਰ ਕੇ ਹਾਥੋਂ ਮੈਂ ਸੰਸਾਰ ਤੁਮਾਰੇ ਹਾਥੋਂ ਮੈਂ ਅਬ ਸੌਂਪ ਦਿਆ ਸਾਰਾ ਜੀਵਨ ਭਗਵਾਨ ਤੁਮਾਰੇ ਚਰਨੋਂ ਮੇਂ ਹੈ ਜੀਤ ਤੁਮਾਰੇ ਚਰਨੋਂ ਮੇਂ ਔਰ ਆਤਮਾਰੇ ਚਰਨੋਂ ਮੇਂ। ਬਹੁਤ ਵਧੀਆ। ਜੋ ਬੋਲੇ ਸੋਨ ਰੁਪਏ ਸਤਿਗੁਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਥੈਂਕ ਯੂ ਮੇਰੇ ਦੋਸਤ। ਗੁਰਦੇਵ ਧੰਨ ਗੁਰਦੇਵ ਜੀ, ਤੁਸੀਂ ਇੱਦਾਂ ਆਇਆ ਕਰੋ, ਬਹੁਤ ਥੈਂਕ ਯੂ, ਤੁਹਾਡਾ ਬਹੁਤ ਮਿਹਰਬਾਨੀ ਆ ਜਿਹੜਾ ਆਇਆ ਕਰੋ, ਆਇਆ ਕਰੋ, ਥੈਂਕ ਯੂ ਤੁਹਾਡਾ, ਤੁਸੀਂ ਬਹੁਤ ਵਧੀਆ ਭਜਨ ਗਾਇਆ ਔਰ ਭਜਨ ਉਸ ਮਾਲਕ ਦੇ ਚਰਨਾਂ ਦੇ ਵਿੱਚ ਵਿਨੈ ਕੀਤੀ ਆ ਵੀ ਉਹ ਦੁਨੀਆ ਦਾ ਮਾਲਕ ਹੈ, ਅਸੀਂ ਸਾਨੂੰ ਸੰਭਾਲਣ ਵਾਲਾ ਹੈ, ਔਰ ਬਹੁਤ ਸੋਹਣਾ ਗਾ ਕੇ ਤੁਸੀਂ ਸੁਣਾਇਆ। ਅਸੀਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਵੀ ਇਨਸਾਨ ਦੇ ਵਿੱਚ ਕੋਈ ਗੁਣ ਹੈ ਉਹਨੂੰ ਆਉਣਾ ਚਾਹੀਦਾ। ਜੀ ਆਇਆਂ ਨੂੰ ਜੀ ਜੈ ਗੁਰਦੇਵ। ਜੈ ਗੁਰਦੇਵ ਵੀਰ ਜੀ, ਮੈਂ ਹਰਭਜਨ ਰਤ ਬੋਲਦੀ ਹਾਂ। ਹਰਭਜਨ ਰਤ ਵਿੱਚ ਭੈਣ ਜੀ, ਜੀ ਆਇਆਂ ਨੂੰ ਧੰਨਵਾਦ ਵੀਰ ਜੀ ਤੁਹਾਡਾ, ਅਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਵੀ ਜੈ ਗੁਰਦੇਵ, ਤੁਹਾਨੂੰ ਵੀ ਜੈ ਗੁਰਦੇਵ, ਧੰਨ ਗੁਰਦੇਵ। ਅਤੇ ਕਵਿਤਾ ਬੋਲਣੀ ਆ ਜੀ। ਬੋਲੋ ਜੀ। ਹਾਂਜੀ, ਕਵਿਤਾ ਦਾ ਟਾਈਟਲ ਹੈਗਾ ਕੀ ਫਾਇਦਾ। ਹਾਂ ਹਾਂ, ਜਿਹੜਾ ਪਿਆਰ ਪਾ ਕੇ ਪਿਆਰ ਦੀ ਰਮਜ ਪਛਾਣਦਾ ਨਹੀਂ, ਹਾਂ ਉਹਨੂੰ ਦਿਲ ਲਗਾਉਣ ਦਾ ਕੀ ਫਾਇਦਾ। ਕੀ ਫਾਇਦਾ, ਵਾਹ ਜੀ ਵਾਹ। ਜਿਹਨੇ ਪੈਸੇ ਨਾਲ ਪਿਆਰ ਨੂੰ ਤੋਲਦਾ ਏ, ਹਾਂ ਜਿਹੜਾ ਪੈਸੇ ਨਾਲ ਪਿਆਰ ਨੂੰ ਤੋਲਦਾ ਏ, ਉਹਨੂੰ ਦਰਦ ਸੁਣਾਉਣ ਦਾ ਕੀ ਫਾਇਦਾ। ਕੀ ਫਾਇਦਾ, ਕੋਈ ਫਾਇਦਾ ਨਹੀਂ, ਵਾਕਿਆ ਕਿਆ ਬਾਤ ਹੈ। ਜਿਹੜਾ ਗਿਰਗਟ ਵਾਂਗ ਨਿੱਤ ਹੀ ਰੰਗ ਬਦਲੇ, ਹਾਂ ਉਹਨੂੰ ਹੋਰ ਅਜਮਾਉਣ ਦਾ ਕੀ ਫਾਇਦਾ। ਵਾਹ ਜੀ ਵਾਹ। ਜਿਹੜਾ ਭਾਈਆਂ ਨਾਲ ਭਾਈ ਦਾ ਬੈਰ ਪਾਵੇ, ਹਾਂ ਉਹਨੂੰ ਕੋਲ ਬਿਠਾਉਣ ਦਾ ਕੀ ਫਾਇਦਾ, ਕਦੇ ਨਾ ਬਿਠਾਓ। ਜਿਹੜਾ ਪ੍ਰੇਮ ਪਿਆਰ ਦੀ ਭਾਵਨਾ ਪਰਖਦਾ ਨਹੀਂ, ਹਾਂ ਉਹਨੂੰ ਹੱਥ ਮਿਲਾਉਣ ਦਾ ਕੀ ਫਾਇਦਾ। ਬਿਲਕੁਲ। ਜਿਹੜਾ ਆਸ਼ਕ ਬਦਲੇ ਮਸ਼ੂਕ ਵਾਂਗ ਕੱਪੜਿਆਂ ਦੇ, ਹਾਂ ਉਹਨੂੰ ਮੁਹੱਬਤ ਪਾਉਣ ਦਾ ਕੀ ਫਾਇਦਾ। ਜਿਹੜਾ ਚੁਗਲ ਖੋਰ ਨਹੀਂ ਚੁਗਲੀਓਂ ਬਾਜ ਆਉਂਦਾ, ਬਾਜ ਆਉਂਦਾ ਜਿਹੜਾ ਚੁਗਲ ਖੋਰ ਨਹੀਂ ਚੁਗਲੀਓਂ ਬਾਜ ਆਉਂਦਾ, ਉਹਨੂੰ ਗੱਲ ਸੁਣਾਉਣ ਦਾ ਕੀ ਫਾਇਦਾ। ਕਦੇ ਨਾ ਸੁਣਾਓ, ਹੁਣ ਪਤਾ ਨੀ ਕਿੰਨੀਆਂ ਉਹ ਲਾ ਗਾਂ ਕਰ ਦੱਸਣਾ। ਹਾਂ, ਜਿਹੜਾ ਦਿਲ ਦੇ ਕੇ ਦਿਲ ਵਰ ਨਾਲ ਕਰੇ ਧੋਖਾ, ਹਾਂ ਜਿਹੜਾ ਦਿਲ ਦੇ ਕੇ ਦਿਲ ਵਰ ਨਾਲ ਕਰੇ ਧੋਖਾ, ਉਹਨੂੰ ਹੋਰ ਅਜਮਾਉਣ ਦਾ ਕੀ ਫਾਇਦਾ। ਵਾਹ ਜੀ ਵਾਹ। ਜਿਨ੍ਹਾਂ ਵਿੱਚ ਗਮ ਦੇ ਸਦਾ ਹੀ ਰਹੇ ਰੋਂਦਾ, ਹਾਂ ਜਿਨ੍ਹਾਂ ਵਿੱਚ ਗਮ ਦੇ ਸਦਾ ਹੀ ਰਹੇ ਰੋਂਦਾ, ਉਹਨੂੰ ਹੋਰ ਰੋਣ ਦਾ ਕੀ ਫਾਇਦਾ। ਥੈਂਕ ਯੂ ਮੇਰੀ ਭੈਣ, ਤੁਹਾਡੇ ਇੱਕ ਇੱਕ ਗੱਲ ਜਿਹੜੀ ਆ ਬਹੁਤ ਵਧੀਆ, ਕਿ ਤੁਸੀਂ ਲੇਟ ਆਏ ਆ ਔਰ ਸਾਡਾ ਜਿਹੜਾ ਸਮਾਂ ਆ ਉਹ ਖਤਮ ਹੋ ਗਿਆ, ਜਲਦੀ ਆਇਆ ਕਰੋ ਕਿਉਂਕਿ ਤੁਹਾਡੇ ਲਫ਼ਜ਼ਾਂ ਦੇ ਵਿੱਚ ਬਹੁਤ ਹੀ ਵੈਲਿਊ ਆ, ਬਹੁਤ ਹੀ ਕੀਮਤ ਹੈ, ਬਹੁਤ ਹੀ ਦਮ ਹੈ, ਇਸ ਕਰਕੇ ਤੁਹਾਡਾ ਬਹੁਤ ਥੈਂਕ ਯੂ। ਅੱਜ ਤੁਸੀਂ ਥੋੜ੍ਹਾ ਲੇਟ ਆਏ ਆ, ਇਸ ਕਰਕੇ ਸਾਡਾ ਜਿਹੜਾ ਸਮਾਂ ਆ ਅਸੀਂ ਸਮੇਂ ਦੇ ਪਾਬੰਦ ਹਾਂ, ਸਮਾਂ ਜਿਹੜਾ ਮੁੱਕ ਗਿਆ ਹੈ, ਔਰ ਹਰ ਇੱਕ ਸ਼ਾਇਰ ਨੇ ਬਹੁਤ ਵਧੀਆ ਬੋਲਿਆ। ਅਗਲੇ ਹਫ਼ਤੇ ਫਿਰ ਆਪਾਂ ਇਸ ਤਰ੍ਹਾਂ ਕਵੀ ਦਰਬਾਰ 'ਚ ਜਾਵਾਂਗੇ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਜੈ ਗੁਰਦੇਵ। ਧੰਨ ਗੁਰਦੇਵ ਜੀ।